भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल यूट्यूब नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। Bye.
आया गुरु नानक आया
नानक आया, गुरु नानक आया। कल तारण गुरु नानक आया, कल तारण गुरु नानक आया। प्रभ गुरु नानक जग माहे पठाया। एवें नहीं धरती ते गुरु नानक साहब आ गए सासू। सुनी पुकार दातार प्रभ, ये धरती तो पुकारा गई, पुकारा गई, त्राई हुई सी सत्संग, धरती त्राई हुई सी परमा दे विच, भुलेखियां च, वहमां दे विच, जात पात दे भेदभाव दे विच, चारों पासे ईरखा दी अगन, जात पात दी अगन, परमा जे पाप आके लुटिया जा रहा सी लुकाई, पखंड दे विच पाप आके लुटिया जा रहा सी लुकाई।
खाली हिंदुस्तान दे विच ही नहीं पूरे संसार दे विचों तड़फदियां रूहां दी पुकार गई निरंकार दे चरना च आखो सतनाम। दुखी होए लोकां ने जदों पुकारां कीतियां फिर रब ने विचार कीती कि हुण कोई अवतार नहीं भेजना आखो सतनाम हुण आप ही जाना है आखो सतनाम हुण आप ही हुण अवतार नहीं जिदां दा अगे जंग दा माहौल होवे ना फिर राजा उदां दे सेनापति घल दिंदा है उदां दी अपनी सेना घल दिंदा पर जदों पता है ना कि बई हुण आप ही उतरना पैणा है आप उतरे ते गल बननी नहीं जब तक आप नहीं उतरांगे गल बननी नहीं फिर निरंकार नूं सृष्टि ते आना पिया ते जिहड़ा रूप धारिया जिहड़ा रंग धारिया जिहड़ा रेख धारिया जिहड़ा भेख धारिया उस रूप नूं उस रंग नूं उस रेख नूं उस भेख नूं दुनिया ने नाम दिता गुरु नानक आखो सतनाम गुरु नानक श्री अकाल। आप नारायण कलाधार जग में परवरे हो आप नारायण कलाधार जग में परवरे हो निरंकार आकार ज्योत जग मंडल करियो निरंकार आकार ज्योत जग मंडल करियो जिहड़ा निर आकार सी जिहदा कोई आकार नहीं चकर चहन अर बरन जात अर पात नहन जय रूप रंग अर रेख भेख तो कह ना सकत कै ना जिहदा रूप सी ना रंग सी ना रेख सी ना भेख सी ना चकर ना चहन ना जात ना पात आए सारे चक्कर चिन्ह लैके वो रब सत्संग धरती ते आया आया ते फिर कहना पिया गुरु नानक आया गुरु नानक आया गुरु नानक आया गुरु नानक आया कल तार गुरु नानक आया गुरु नानक आया गुरु नानक आया गुरु नानक आया कल तारन गुरु नानक आया कल तारन गुरु नानक आया कल तारण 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 गुरु नानक आया पहला पापे पाया बख्शीदार पिछों दे फिर काल कमाई पिछों दे फिर काल कमाई रेत अक आहार कर रेत अक आहार कर रोड़ा की गुर की बिछाई रोड़ा की गुर की बिछाई पारी करी तपस्या पारी करी तपस्या पारी करी तपस्या पारी करी तपस्या वटे पाग हर स्यों बन आई वटे पाग हर स्यों बन आई बाबा पैंदा सच खंड बाबा पैंदा
बाबा देखे ध्यान धर बाबा देखे ध्यान धर जल्दी सब पृथ्वी दिस आई जल्दी सब पृथ्वी दिस आई बाज गुरु गुवार है बाज गुरु गुवार है कर दी सुनी लोकाई है कर दी सुनी लुकाई बाबे पेख बनाया बाबे पेख बनाया बाबे पेख बनाया बाबे पेख बनाया उदासी दी रीत चलाई उदासी की रीत चलाई उदासी की रीत चलाई उदासी की रीत चलाई चढ़या सोधन तरत लुकाई चढ़या सोधन तरत लुकाई चढ़या सोधन तरत लुकाई चढ़या सोधन तरत लुकाई। लो जी एवें गुरु नानक साहब महाराज की यात्रा शुरू हुई जी। भाई गुरदास जी कहते चढ़या सोधन सोधन लई चल पिया तरत लुकाई लुकाई नू सोधन वास्ते ये सोधना की है जी ठीक करना आपा कहने इनू सोध दई एक पंजाबी जे सोधना होंदा है गड्डी चढ़ा देना है जी एक सोधना होंदा कि भई इनू सोध करके लिया एक गलत है इनू सोध करके लिया भाई गुरदास जी कहिंदे ने चढ़िया सोधन सारे पासे गलत सिस्टम तुर पिया सी ते कारण की बनिया जी भाई गुरदास जी कहिंदे बाबा देखे ध्यान धर जल्दी सब पृथ्वी दिस आई जल्दी पई सी पृथ्वी जात पात दे नाम दे उपर लड़ाई झगड़े कर्म कांडा दे विच पखंडा दे च पै के सात संगत झगड़े लुट कसुट सात संगत मची हुई सी लुट कसुट सच तो कोसो दूर सन लुकाई सच तो कोसो दूर ते सच दा उपदेश देण वाला कोई भी नहीं कोई भी नहीं बाज गुरु गुबार है गुबार छाया होया सी और सतगुरां ने देखा भाई सच्चा गुरु कोई नजर नहीं आता गुरु तो बड़े बनी फिरते ने बहुत गुरु खवाण वाले ने पर सच्चा गुरु कोई नहीं सच का उपदेश देन वाला गुरु कोई सच नाल जोड़न वाला गुरु कोई बाज गुरु गुबार है कर दी सुनी लुकाई त्रा त्रा मचिया होया सी लुकाई दे विच सत्संग फिर आ सारिया चीजा वेख के बाबे वेख बनाया ग्रस्ती दा चोला उतारिया ते उदासी दा चोला पा लिया ए ओ उदासी ना समझना कि महाराज उदास होके चले गए घर बार छड़ के नहीं उदासी तारण वास्ते चले गए उदासी प्रचारक दौरे ते चले गए उदासी का मतलब प्रचारक दौरा प्रचार करना है तो तौर पे उजड़ी हुई लुकाई नू सत्संग
संभालण वास्ते तुर पिया को सतनाम। बाबे पेख बनाया उदासी की रीत चलाई, चढ़िया सोधन तरत। इस वास्ते मेरे बाबा आए, इस वास्ते धन गुरु नानक साहब आए सृष्टि। किवें भाई गुरदास जी कहिंदे ने जी, गुरु नानक आया, गुरु नानक आया, गुरु नानक आया, गुरु नानक आया। कल कारण गुरु नानक आया, कल कारण गुरु नानक आया। जिथों जिथों पुकारा आ रही सन गुरु नानक साहब तुरे। अज बड़ा प्यारा प्रकरण साध संगत सतगुरु जी आप सिर ते हाथ रख के सेवा लें। जिथों जिथों पुकारा आदियां सन, जिथों जिथों गुरु नानक साहब उस पासे वल तुर पैंदे। कोई धर्म का होवे, कोई जाति का होवे, वो अपने रब के चरणों च बेनती करता सी। ते रब किथे सी? गुरु नानक दे रूप च धरती तार रहा को सतनाम। वो अपने रब के चरणों च इबादत करता, बेनतियां लांदा कि मेरी रखिया कर। वो बेनतियां गुरु नानक दे चरणों च जांदियां ते गुरु नानक उत्थे पहुंचदे उन्हू तारन वास्ते। आ जगत नू तारदियां तारदियां सात संगत पहुंचे ने सिक्किम। सिक्किम, सिक्किम की राजधानी है गैंगटॉक। गैंगटॉक तो असी उपर चलीए तो स्थान आंदा है जी चुंगथांग। ये नाम गुरु नानक साहब ने दिता सी चुंगथांग। तीन पहाड़ियां ने, बहुत रमणीक जगह, बहुत रमणीक। मतलब आंदरा तो बंदे नू ना प्रसन्नता होंदी ऐसी रमणीक जगह पर जाते। तीन पहाड़ियां दे विचकार को जगह है ते चुंग थांग दा मतलब होंदा चंगी थां। उस बोली दे च महाराज ने कहा मरदानिया, भाई थां बड़ी चंगी है, ये थां बड़ी चंगी, इत्थे बह के इबादत दा बहुत आनंद आए। ये चंगी थां महाराज ने की बोली ते उह थां दा नाम पै गया चुंग थांग। जदों साहिब उत्थे पहुंचे ने ਉਹ ਇਲਾਕੇ ਨੂੰ ਸਾਧ ਸੰਗਤ ਇੱਕ ਰਾਕਸ਼ਸ ਨੇ ਬੜਾ ਜ਼ਬਰਦਸਤ ਪਰੇਸ਼ਾਨ ਕੀਤਾ ਹੋਇਆ ਸੀ। ਤਰ੍ਹਾਂ ਤਰ੍ਹਾਂ ਕਰਦੀ ਸੀ ਲੁਕਾਈ ਉੱਥੇ ਦੀ, ਔਰ ਬੇਨਤੀਆਂ ਜਾ ਰਹੀਆਂ ਸਨ ਨਿਰੰਕਾਰ ਦੇ ਚਰਨਾਂ 'ਚ ਪਹੁੰਚੀਆਂ ਗੁਰੂ ਨਾਨਕ ਦੇ ਚਰਨਾਂ 'ਚ, ਅਤੇ ਗੁਰੂ ਨਾਨਕ ਨੂੰ ਉੱਥੇ ਆਉਣਾ ਪਿਆ। ਜਦੋਂ ਸਾਧ ਸੰਗਤ ਚੁੰਗ ਥਾਂਗ 'ਤੇ ਹਾਲੇ ਪਹੁੰਚੇ ਨੇ ਸਤਿਗੁਰ, ਰਾਕਸ਼ਸ ਨੇ ਦੇਖਿਆ ਵੀ ਇਹ ਕਿਹੜੇ ਸਰੀਰ ਇੱਥੇ ਪਹੁੰਚੇ। ਡਰਾਉਣ ਦੀ ਕੋਸ਼ਿਸ਼ ਕੀਤੀ, ਸਾਹਮਣੇ ਆ ਕੇ ਖੜਾ ਹੋ ਗਿਆ, ਖੌਫਨਾਕ ਆਵਾਜ਼ਾਂ ਕੱਢੇ, ਖੌਫਨਾਕ ਸ਼ਕਲਾਂ ਬਣਾਵੇ। ਅਤੇ ਮਹਾਰਾਜ ਨੇ ਸੁੱਤੇ ਸਿੱਧ ਕਿਹਾ, ਹੱਟ ਪਾਸੇ ਸਾਨੂੰ ਰਾਹ ਦੇ, ਰਾਹ ਦੇ। ਉਹ ਫਿਰ ਡਰਾਉਣ ਦੀ ਕੋਸ਼ਿਸ਼ ਕਰੇ ਕਿਉਂਕਿ ਦਹਿਸ਼ਤ ਸੀ ਉਹਦੀ, ਉਸ ਇਲਾਕੇ 'ਚ ਪੂਰੀ ਦਹਿਸ਼ਤ ਸੀ। ਜਿਹਨੂੰ ਮਰਜ਼ੀ ਚੱਕ ਲੈਂਦਾ, ਜਿਹਨੂੰ ਮਰਜ਼ੀ ਮਾਰ ਦਿੰਦਾ, ਜਿਹਨੂੰ ਮਰਜ਼ੀ ਤਰਾਏ ਤਰਾਏ, ਹੋਏ ਪੀ ਲੁਕਾਈ। ਮਹਾਰਾਜ ਨੇ ਕਿਹਾ ਹੱਟ ਪਾਸੇ, ਉਹ ਪਾਸੇ ਨਾ ਆਇਆ, ਹੋਰ ਡਰਾਉਣ ਡਰਾਉਣ ਦੀ ਕੋਸ਼ਿਸ਼ ਕਰੀ। ਤੇ ਮਹਾਰਾਜ ਦੇ ਹੱਥ 'ਚ ਨਾ ਖੁੰਡੀ ਸੀ ਜੀ, ਖੁੰਡੀ। ਤੇ ਇਉਂ ਖੁੰਡੀ ਦਾ ਇਸ਼ਾਰਾ ਕੀਤਾ ਜੋ ਉੱਥੇ ਇਤਿਹਾਸ ਲਿਖਿਆ। ਉਹ ਖੁੰਡੀ ਦੇ ਵਿੱਚੋਂ ਇੰਨੀ ਜ਼ਬਰਦਸਤ ਹਵਾ ਤੂਫਾਨ ਦਾ ਰੂਪ ਲੈ ਕੇ ਨਿਕਲੀ ਕਿ ਉਹ ਰਾਕਸ਼ਸ ਸਾਧ ਸੰਗਤ, ਐਡਾ ਵੱਡਾ ਵਿਸ਼ਾਲ ਦੇਹੀ ਵਾਲਾ ਰਾਕਸ਼ਸ, ਉਹ ਜਾ ਕੇ ਡਿੱਗਾ ਜੀ, ਉਹ ਜਾ। ਮਹਾਰਾਜ ਕਹਿੰਦੇ ਤੈਨੂੰ ਜੋ ਕਿਹਾ ਰਾਹ ਦੇ। ਜਦੋਂ ਉਹ ਜਾ ਕੇ ਡਿੱਗਾ, ਸਮਝ ਗਿਆ ਕਿ ਕੋਈ ਅਜ਼ਮਤ ਵਾਲਾ ਬੰਦਾ ਹੈ, ਇਹਦੇ ਕੋਲ ਵੀ ਸ਼ਕਤੀਆਂ ਨੇ। ਭੱਜਿਆ ਤੇ ਭੱਜ ਕੇ ਸਾਧ ਸੰਗਤ ਪਹਾੜੀ 'ਤੇ ਚੜ ਗਿਆ, ਉੱਚੀ ਚੋਟੀ 'ਤੇ। ਜਦੋਂ ਭੱਜ ਗਿਆ ਤੇ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ ਰਬਾਬ ਖੋਲ, ਬੜੀ ਸੋਹਣੀ ਥਾਂ, ਬੜੀ ਰਮਣੀਕ ਥਾਂ ਹੈ, ਚੱਲ ਵਾਹਿਗੁਰੂ ਜੀ ਦੀ ਇਬਾਦਤ 'ਚ ਬੈਠੇ ਜੀ ਪਾਤਸ਼ਾਹ ਜੀ ਪਾਤਸ਼ਾਹ। ਰਬਾਬ ਖੋਲ ਲਈ,
ਰਬਾਬ ਦੀ ਧੁਨੀ ਵੱਜ ਰਹੀ ਹੈ ਆਹਾ ਤੇ ਕੀਰਤਨ ਮੇਰੇ ਗੁਰੂ ਨਾਨਕ ਸਾਹਿਬ ਕਰ ਰਹੇ ਇਹਨੇ ਨੂੰ ਕੀ ਦੇਖਦੇ ਤੇ ਮਰਦਾਨਾ ਜੀ ਬਹੁਤ ਵੱਡੀ ਚਟਾਨ ਬਹੁਤ ਵੱਡੀ ਚਟਾਨ ਪਹਾੜ ਤੋਂ ਰੁੜਕਦੀ ਆ ਰਹੀ ਜਿਹੜਾ ਰਾਕਸ਼ਸ ਉੱਪਰ ਸੀ ਨਾ ਉਹਨੇ ਉਹ ਚਟਾਨ ਚੁੱਕ ਕੇ ਮਹਾਰਾਜ ਦੇ ਉੱਪਰ ਸੁੱਟੀ ਔਰ ਉਹ ਚਟਾਨ ਪਤਾ ਕਿੰਨੀ ਸੀ ਮੈਂ ਉਹਨੂੰ ਕੋਈ ਪੱਥਰ ਪੁੱਥਰ ਤਾਂ ਨਹੀਂ ਚਟਾਨ ਹੀ ਕਹਾਂਗਾ ਛੋਟੀ ਚਟਾਨ ਸੀ 30-35 ਫੁੱਟ ਦਾ ਵਾਇਆ ਹੈ ਇੰਨਾ ਮਤਲਬ ਲਾ ਲਓ ਕਿੰਨਾ ਵਾਇਆ ਹੋਏਗਾ ਜੀ 30-35 ਫੁੱਟ ਦਾ ਅਤੇ 20-25 ਫੁੱਟ ਉੱਚੀ ਮਤਲਬ ਇੰਨੀ ਉੱਪਰ ਹੀ ਹੋਏਗੀ ਜਿੰਨਾ ਇਹ ਛੱਤ ਇਸ ਤੋਂ ਥੋੜ੍ਹੀ ਜਿਹੀ ਹੋਰ ਉੱਪਰ ਇੰਨੀ ਵੱਡੀ ਚਟਾਨ ਉਹਨੇ ਚੁੱਕ ਕੇ ਰਾਕਸ਼ਸ਼ ਨੇ ਥੱਲੇ ਮਾਰੀ ਅਤੇ ਥੱਲੇ ਕੀਰਤਨ ਚੱਲ ਰਿਹਾ ਜਦੋਂ ਦਗੜ ਦਗੜ ਕਰਦੀ ਚਟਾਨ ਥੱਲੇ ਆ ਰਹੀ ਅਤੇ ਮਰਦਾਨਾ ਜੀ ਵਜਾਉਂਦੇ ਪਏ ਰਬਾਬ ਨਿਗਾਹ ਗਈ ਚਟਾਨ 'ਤੇ ਕਹਿੰਦੇ ਮਹਾਰਾਜ ਹੁਣ ਨਹੀਂ ਬਚਦੇ ਮਹਾਰਾਜ ਨੇ ਜਦੋਂ ਵੇਖਿਆ ਮਰਦਾਨੇ ਵੱਲ ਕੀਰਤਨ ਰੋਕਿਆ ਮਹਾਰਾਜ ਕਹਿਣ ਲੱਗੇ ਮਰਦਾਨਿਆਂ ਕੀ ਹੋਇਆ ਜੀ ਕਹਿੰਦਾ ਮਹਾਰਾਜ ਵੇਖੋ ਮੌਤ ਆ ਰਹੀ ਹੈ ਦਗੜ ਦਗੜ ਕਰਦੀ ਮਹਾਰਾਜ ਨੇ ਜਦੋਂ ਉੱਪਰ ਵੇਖਿਆ ਚਟਾਨ ਸਪੀਡ 'ਚ ਆ ਰਹੀ ਕਹਿੰਦਾ ਮਹਾਰਾਜ ਮਿੱਧੇ ਜਾਵਾਂਗੇ ਹੁਣ ਨਹੀਂ ਬਚਦੇ ਕਹਿੰਦੇ ਮਰਦਾਨਿਆਂ ਘਬਰਾਉਂਦਾ ਕਿਉਂ ਹੈ ਕਹਿੰਦੇ ਮਹਾਰਾਜ ਘਬਰਾਉਣ ਵਾਲੀ ਗੱਲ ਹੀ ਹੈ ਉਹ ਇੱਡੀ ਵੱਡੀ ਚਟਾਨ ਨੇ ਕਹਿੰਦੇ ਮਿੱਧ ਕੇ ਰੱਖ ਦੇਣਾ ਕਹਿੰਦੇ ਮਰਦਾਨਿਆਂ ਘਬਰਾ ਨਾ ਸਾਡੇ ਲਈ ਨਰਮ ਆਸਨ ਆ ਰਿਹਾ ਖੋ ਸਤਨਾਮ ਵਾਹਿਗੁਰੂ ਸਾਡੇ ਲਈ ਨਰਮ ਆਸਨ ਆ ਰਿਹਾ ਸਤਿ ਸ੍ਰੀ ਅਕਾਲ ਕਹਿੰਦੇ ਮਹਾਰਾਜ ਇਹ ਤੋਂ ਨਰਮ ਆਸਨ ਲੱਗ ਰਿਹਾ ਕਹਿੰਦੇ ਦੇਖੀ ਚੱਲ ਕੀਰਤਨ ਕਰ ਚੱਲ ਕੀਰਤਨ ਕਰ ਕੀਰਤਨ ਸ਼ੁਰੂ ਹੋ ਗਿਆ ਸਾਧ ਉਧਰੋਂ ਚਟਾਨ ਆ ਰਹੀ ਇੱਧਰ ਕੀਰਤਨ ਚੱਲ ਤੇ ਚਟਾਨ ਐਨ ਮਹਾਰਾਜ ਦੇ ਚਰਨਾਂ ਦੇ ਕੋਲ ਆ ਕੇ ਰੁਕ ਗਈ ਜੀ ਐਨ ਜਿੱਥੇ ਮਹਾਰਾਜ ਦੇ ਚਰਨ ਸਨ ਮਹਾਰਾਜ ਦੇ ਚਰਨਾਂ ਕੋਲ ਆ ਕੇ ਰੁਕ ਗਈ ਉਹ ਚਟਾਨ ਜਦੋਂ ਚਟਾਨ ਰੁਕੀ ਭਾਈ ਮਰਦਾਨਾ ਜੀ ਦੇ ਸਾਹ 'ਚ ਸਾਹ ਹੈ ਕਹਿੰਦੇ ਮਹਾਰਾਜ ਚਟਾਨ ਰੋਕੀ ਚਟਾਨ ਰੋਕੀ ਪਾਤਸ਼ਾਹ ਕਹਿੰਦੇ ਤੈਨੂੰ ਜੋ ਕਿਹਾ ਸੀ ਸਾਡੇ ਲਈ ਨਰਮ ਆਸਨ ਆ ਰਿਹਾ ਮਹਾਰਾਜ ਇਹ ਤਾਂ ਪੱਥਰ ਹੈ ਇਹ ਤਾਂ ਕਠੋਰ ਹੈ ਇਹ ਨਰਮ ਆਸਨ ਕਿਵੇਂ ਕਹਿੰਦੇ ਮਰਦਾਨਿਆ ਚੱਲ ਇਸ ਚਟਾਨ ਦੇ ਉੱਪਰ ਬਹਿ ਕੇ ਭਗਤੀ ਕਰਦੇ ਹਾਂ ਸਤਨਾਮ ਵਾਹਿਗੁਰੂ ਸਤਿ ਸ੍ਰੀ ਅਕਾਲ ਚੱਲ ਮਰਦਾਨਿਆ ਉੱਪਰ ਚੱਲ ਕੇ ਭਗਤੀ ਕਰਦੇ ਜੀ ਮਹਾਰਾਜ ਜਿਵੇਂ ਤੁਹਾਡਾ ਆਦੇਸ਼ ਉਧਰ ਜਦੋਂ ਰਾਕਸ਼ਸ ਨੇ ਵੇਖਿਆ ਕਹਿੰਦੇ ਬਈ ਹੁਣ ਚਟਾਨ ਸੁੱਟੀ ਇੱਕ ਤਾਂ ਚਟਾਨ ਬੜੀ ਵੱਡੀ ਇੱਕ ਪੂਰੀ ਤਾਕਤ ਲਾ ਕੇ ਵਾਹ ਲਾ ਕੇ ਸੁੱਟਿਆ ਮਿੱਧੇ ਜਾਣਗੇ ਹੁਣ ਤਾਂ ਪੀਸੇ ਜਾਣਗੇ ਜਦੋਂ ਵੇਖਿਆ ਚਟਾਨ ਰੁਕ ਗਈ ਹੈਰਾਨ ਹੋ ਗਿਆ ਸਾਧ ਸੰਗਤ ਉਹ ਰਾਕਸ਼ਸ ਹੈਰਾਨ ਔਰ ਸੋਚਦਾ ਕਹਿੰਦਾ ਸ਼ਕਤੀ ਵਾਲੇ ਨਹੀਂ ਇਹ ਤਾਂ ਪੂਰਨ ਪੁਰਖ ਨੇ ਆਖੋ ਸਤਨਾਮ ਇਹ ਕਲਾਵਾਨ ਨੇ ਇਹ ਕਲਾਵਾਨ ਹੁਣ ਸਤਿਗੁਰੂ ਜੀ ਨੇ ਮਰਦਾਨਾ ਜੀ ਨੂੰ ਕਿਹਾ ਆ ਮਰਦਾਨਿਆ ਚੱਲ ਉੱਪਰ ਚੜ੍ਹੀ ਜਦੋਂ ਸਤਿਗੁਰਾਂ ਨੇ ਚਰਨ ਰੱਖੇ ਨਾ ਆਪਣੇ ਸੋਹਣੇ ਚਰਨ ਏਦਾਂ ਚਰਨ ਰੱਖੇ ਤੇ ਸਾਧ ਸੰਗਤ ਉਹ ਚਰਨ ਪੱਥਰ ਦੇ ਵਿੱਚ ਧਸ ਗਏ ਆਖੋ ਸਤਨਾਮ ਉਹ ਪੱਥਰ ਦੇ ਚਰਨ ਧਸ ਗਏ ਕੀ ਕਿਹਾ ਸੀ ਸਾਡੇ ਲਈ ਨਰਮ ਆਸਨ ਆ ਰਹੇ ਮਾਨੋ ਉਸ ਪੱਥਰ ਨੇ ਆਪਣੀ ਹਿੱਕ ਤੇ ਗੁਰੂ ਨਾਨਕ ਸਾਹਿਬ ਦੀ ਨਿਸ਼ਾਨੀ ਸੰਭਾਲ ਲਈ ਹੋਵੇ ਆਖੋ ਸਤਨਾਮ ਉਹ ਪੱਥਰ ਵੀ ਕਹਿੰਦਾ ਹੋਵੇ ਮੇਰੇ ਵੱਡੇ ਪਾਕ ਓਏ ਗੁਰੂ ਨਾਨਕ ਦੇ ਚਰਨ ਨੂੰ ਤਰਸਦੀ ਲੁਕਾਈ ਉਹ ਪੱਥਰ ਵੀ ਕਹਿੰਦਾ ਹੋਏਗਾ ਮੇਰੇ ਵੱਡੇ ਭਾਗ ਅੱਜ ਮੇਰੇ ਤੇ ਗੁਰੂ ਨਾਨਕ ਨੇ ਆਪਣੇ ਚਰਨ ਰੱਖੇ ਕਿਉਂ ਨਾ ਹੋਵੇ ਇਹ ਚਰਨ ਦੇ ਮੈਂ ਨਿਸ਼ਾਨ ਸੰਭਾਲ ਕੇ ਰੱਖਦਾ ਨਿਸ਼ਾਨ ਸੰਭਾਲ ਏਦਾਂ ਮਹਾਰਾਜ ਨੇ ਜੋ ਚਰਨ ਰੱਖਿਆ ਤੇ ਚਰਨ ਦਾ ਨਿਸ਼ਾਨ ਫਿਰ ਦੂਜਾ ਚਰਨ ਏਦਾਂ ਚਾਰ ਨਿਸ਼ਾਨ ਮਿਲਦੇ ਨੇ ਜੀ ਮਹਾਰਾਜ ਦੇ ਚਰਨਾਂ ਦੇ ਚਾਰ ਨਿਸ਼ਾਨ ਮਿਲਦੇ ਕਲੀਅਰ ਨਿਸ਼ਾਨ ਨੇ ਉੱਥੇ ਤੇ ਜਦੋਂ ਰਾਕਸ਼ਸ ਨੇ ਆਹ ਚੀਜ਼ ਵੇਖੀ ਕਿ ਪੱਥਰ ਤੇ ਚਰਨ ਰੱਖੇ ਤੇ ਪੱਥਰ ਮੋਮ ਬਣ ਗਿਆ ਹੁਣ ਸਮਝ ਗਿਆ ਰਾਕਸ਼ਸ ਕਿ ਇਹ ਹੋਵੇ ਨਾ ਹੋਵੇ ਕੋਈ ਕਲਾਵਾਨ ਨੇ ਮਾਲਕ ਨੇ
ਮੇਰੇ ਉਧਾਰ ਹੈ ਆਏ ਨੇ ਭਜਿਆ ਸਾਧ ਸੰਗਤ ਥੱਲੇ ਨੂੰ। ਜਦੋਂ ਥੱਲੇ ਆਇਆ ਚੱਟਾਨ ਦੇ ਕੋਲ ਖੜਾ ਹੋ ਗਿਆ, ਏਦਾਂ ਹੱਥ ਜੋੜ ਮਹਾਰਾਜ ਉੱਪਰ ਬੈਠੇ ਨੇ ਚੱਟਾਨ ਤੇ, ਜਿੱਥੇ ਮਹਾਰਾਜ ਚੱਟਾਨ ਤੇ ਬੈਠੇ ਸਨ ਅੱਜ ਉੱਥੇ ਕੇਸਰੀ ਨਿਸ਼ਾਨ ਝੁਲਦਾ ਜੇ ਨਿਸ਼ਾਨ ਸਾਹਿਬ ਜਿੱਥੇ ਮਹਾਰਾਜ ਬੈਠੇ ਸਨ, ਏਦਾਂ ਹੱਥ ਜੋੜ ਕੇ ਸਾਧ ਸੰਗਤ ਖੜਾ ਹੈ ਰਾਕਸ਼ਸ। ਮਹਾਰਾਜ ਕਹਿੰਦੇ ਕਿਵੇਂ ਆਏ? ਕਹਿੰਦੇ ਜੀ ਭੁੱਲਾਂ ਬਖਸ਼ਾਣ ਆਇਆ ਜੀ, ਭੁੱਲਾਂ ਬਖਸ਼ਾਣ ਆਇਆ। ਅੱਛਾ ਆ ਫਿਰ ਉੱਪਰ ਆ ਜਾ ਸਾਡੇ ਕੋਲ ਆ ਜਾ ਉੱਪਰ ਜੀ ਮਾਰ। ਜਦੋਂ ਰਾਕਸ਼ਸ ਨੇ ਆਪਣੇ ਪੈਰ ਰੱਖੇ ਹੁਣ ਮਹਾਰਾਜ ਨੇ ਕਹੀ ਸਾਡਾ ਨਰਮ ਆਸਨ ਹੈ, ਜਦੋਂ ਏਦਾਂ ਪੈਰ ਰੱਖੇ ਉਹਨੇ ਆਪਣੇ ਰਾਕਸ਼ਸ ਨੇ ਸਾਧ ਸੰਗਤ, ਉਹਦੇ ਵੀ ਪੈਰਾਂ ਦੇ ਨਿਸ਼ਾਨ ਛੱਪ ਗਏ ਆਖੋ ਸਾਧ ਨਾਮ। ਤੇ ਜਦੋਂ ਪੈਰਾਂ ਦੇ ਨਿਸ਼ਾਨ ਛੱਪੇ ਉਹ ਪੱਥਰ ਦੇ ਧਸਿਆ ਨਾ ਜਦੋਂ ਉਹਦਾ ਪੈਰ, ਹੈਰਾਨ ਹੈ ਬਈ ਇਹਨਾਂ ਦੇ ਤਾਂ ਚਰਨ ਛੱਪੇ ਹੀ ਛੱਪੇ, ਮੇਰੇ ਰਾਕਸ਼ਸ ਦੇ ਵੀ ਦੋ ਪੈਰਾਂ ਦੇ ਨਿਸ਼ਾਨ, ਐਡੇ ਵੱਡੇ ਵੱਡੇ ਪੈਰ ਨੇ ਜੀ ਰਾਕਸ਼ਸ, ਐਡੇ ਵੱਡੇ ਨਿਸ਼ਾਨ ਨੇ। ਜਿਹੜੀ ਸੰਗਤ ਸਾਡੇ ਨਾਲ ਗਈ ਸੀ ਉਹਨਾਂ ਨੂੰ ਪਤਾ ਸਤਸੰਗ ਦਰਸ਼ਨ ਮਹਾਰਾਜ ਦੇ ਵੀ ਚਰਨਾਂ ਦੇ ਕੀਤੇ ਤੇ ਉਹ ਰਾਕਸ਼ਸ ਦੇ ਵੀ ਪੈਰਾਂ ਦੇ ਸਾਰਿਆਂ ਨੇ ਉਹਨਾਂ ਦਰਸ਼ਨ ਕੀਤੇ ਸਾਰਾ। ਤੇ ਸਤਸੰਗ ਜਦੋਂ ਦੇਖਿਆ ਕਿ ਬਈ ਪੈਰ ਮੇਰੇ ਛੱਪ ਗਏ, ਰਾਕਸ਼ਸ ਦੇ ਦੋ ਨਿਸ਼ਾਨ ਨੇ ਪੈਰਾਂ ਦੇ, ਜਦੋਂ ਉੱਪਰ ਆਇਆ ਤੇ ਬਸ ਚਰਨਾਂ ਤੇ ਠਾਡ ਦਿੱਤਾ, ਚਰਨਾਂ ਤੇ ਠਾਡ ਦਿੱਤਾ, ਚਰਨ ਫੜ ਲਏ ਤੇ ਚਰਨ ਫੜ ਕੇ ਪਤਾ ਕੀ ਕਹਿੰਦੇ? ਪਿਛਲੇ ਔਗੁਣ ਬਖਸ਼ ਲੈ, ਪਿਛਲੇ ਔਗੁਣ ਬਖਸ਼ ਲੈ, ਪਿਛਲੇ ਔਗੁਣ ਬਖਸ਼ ਲੈ, ਪਿਛਲੇ ਔਗੁਣ ਬਖਸ਼ ਲੈ। ਆਗੇ ਮਾਰਗ ਪਾਵੇ ਰੱਬ, ਆਗੇ ਮਾਰਗ ਪਾਵ ਰੱਬ, ਆਗੇ ਮਾਰਗ ਪਾਵੇ ਰੱਬ, ਆਗੇ ਮਾਰਗ ਪਾਵੇ। ਪਿਛਲੇ ਔਗੁਣ ਬਖਸ਼ ਲੈ ਮਹਾਰਾਜ, ਬਖਸ਼ ਦੇ। ਮੇਰੇ ਸਾਹਿਬ ਕਹਿਣ ਲੱਗੇ ਇੱਕ ਸ਼ਰਤ ਤੇ ਬਖਸ਼ਾਂਗੇ, ਇੱਕ ਸ਼ਰਤ ਮਹਾਰਾਜ ਹੁਕਮ, ਅੱਜ ਤੋਂ ਬਾਅਦ ਪ੍ਰਣ ਕਰ ਕਿ ਲੁਕਾਈ ਨੂੰ ਤੰਗ ਨਹੀਂ ਕਰੇ, ਰੱਬ ਦੀ ਬਣਾਈ ਮਨੁੱਖਤਾ ਨੂੰ ਤੰਗ ਨਹੀਂ ਕਰੇ, ਔਰ ਇਹ ਇਲਾਕਾ ਛੱਡ ਕੇ ਚਲੇ ਜਾਏਗਾ, ਜਿੱਥੇ ਜਾਏਗਾ ਉੱਥੇ ਕਿਸੇ ਲੁਕਾਈ ਨੂੰ, ਉੱਥੇ ਕਿਸੇ ਮਨੁੱਖ ਨੂੰ ਤੰਗ ਨਹੀਂ ਕਰੇ ਜੀ ਮਹਾਰਾਜ। ਪ੍ਰਣ ਕੀਤਾ ਪਰ ਲੇਖੇ ਪਾੜ ਦਿਓ, ਗੁਨਾਹ ਬਖਸ਼ ਦਿਓ। ਸਾਹਿਬ ਕਹਿੰਦੇ ਜਾ ਬਖਸ਼ਿਆ ਤੈਂ। ਜਦੋਂ ਆ ਸੀਨ ਚੱਲਦਾ ਪਿਆ ਕਿ ਮਹਾਰਾਜ ਬੈਠੇ ਨੇ ਤੇ ਰਾਕਸ਼ਸ ਹੱਥ ਜੋੜ ਕੇ ਉਹਨਾਂ ਦੇ ਅੱਗੇ ਬੈਠਾ, ਕਦੇ ਹੱਥ ਜੋੜ ਕੇ ਬੈਠਾ, ਕਦੇ ਆਪਣਾ ਮੱਥਾ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਰੱਖਦਾ, ਤੇ ਆ ਸੀਨ ਸਾਰੇ ਸਾਧ ਸੰਗਤ ਪਿੰਡ ਵਾਲੇ ਵੇਖ ਰਹੇ ਨੇ, ਇਲਾਕਾ ਨਿਵਾਸੀ ਵੇਖ ਰਹੇ, ਕਹਿੰਦੇ ਕੌਣ ਹੈ ਬਈ ਜਿਹਦੇ ਅੱਗੇ ਇਹ ਖੌਫਨਾਕ ਰਾਕਸ਼ਸ ਵੀ ਝੁੱਕ ਕੇ ਹੱਥ ਜੋੜ ਕੇ ਬੈਠ, ਬਈ ਹੋਵੇ ਨਾ ਹੋਵੇ ਇਹ ਆਪ ਨੇ ਆਖੋ ਸਤਨਾਮ, ਇਹ ਆਪ ਸਮਝ ਗਏ ਨਾ ਆਪ ਰੱਬ। ਤੇ ਉੱਥੇ ਉਹ ਪਿੰਡ ਵਾਲਿਆਂ ਨੇ ਸਤ ਸੰਗਤ ਨਾਮ ਦਿੱਤਾ ਸੀ ਗੁਰੂ ਨਾਨਕ ਸਾਹਿਬ ਨੂੰ ਲਾਮਾ, ਨਾਨਕ ਲਾਮਾ, ਲਾਮਾ ਕਹਿੰਦੇ ਨੇ ਵੱਡੇ ਵੱਡੇ ਨੂੰ, ਰੱਬ ਰੂਪ ਜਿਹੜਾ ਹੋਵੇ ਵੱਡਾ ਲਾਮਾ। ਤੇ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਗੁਰਦੁਆਰੇ ਦਾ ਨਾਮ ਵੀ ਸਾਧਨ ਗੁਰਦੁਆਰਾ ਨਾਨਕ ਲਾਮਾ ਸਾਹਿਬ ਲਿਖਿਆ, ਸਾਰੇ ਪਿੰਡ ਵਾਲੇ ਆ ਗਏ ਜੀ ਮਹਾਰਾਜ ਦੇ ਚਰਨਾਂ 'ਚ ਮੱਥਾ ਰੱਖਣ। ਤੇ ਜਿਹੜੇ ਦਾਨੇ ਪੁਰਖ ਸਨ ਸਿਆਣੇ ਪੁਰਖ, ਉਹ ਕੇਲੇ ਦੇ ਪੱਤਿਆਂ ਤੇ ਚਾਵਲ ਚਾਵਲ ਸਾਧ ਸੰਗਤ ਬਣਾ ਕੇ ਮਹਾਰਾਜ ਵਾਸਤੇ ਚਾਵਲ ਲੈ ਕੇ, ਜਦੋਂ ਚਾਵਲ ਅੱਗੇ ਰੱਖੇ ਸੱਚੇ ਪਾਤਸ਼ਾਹ ਗ੍ਰਹਿਣ ਕਰੋ ਆਪ ਜੀ ਚਾਵਲ ਛਕੋ। ਉੱਥੇ ਸਾਧ ਸੰਗਤ ਬਹੁਤ ਕੋਈ ਖਾਸ ਮਹਿਮਾਨ ਆਉਂਦਾ ਸੀ ਨਾ ਖਾਸ, ਤੇ ਉਹਨੂੰ ਚਾਵਲ ਦਿੱਤੇ ਜਾਂਦੇ ਜਿਹੜਾ ਬਹੁਤ ਖਾਸ ਹੋਵੇ, ਕਿਉਂਕਿ ਚਾਵਲ ਉੱਥੇ ਹੁੰਦਾ ਨਹੀਂ ਸੀ ਔਰ ਬਹੁਤ ਦੂਰ ਤੋਂ ਲੈ ਕੇ ਆਉਣਾ ਪੈਂਦਾ ਸੀ ਚਾਵਲ। ਮਹਾਰਾਜ ਆਪ ਜੀ ਛਕੋ, ਮਰਦਾਨਿਆ ਛੱਕ ਬਈ ਸੱਚੇ ਪਾਤਸ਼ਾਹ, ਪਹਿਲੇ ਆਪ ਭੋਗ ਲਓ, ਆਪ ਜੀ ਭੋਗ ਲਓ। ਹੁਣ ਮਹਾਰਾਜ ਚਾਵਲ ਛਕਦੇ ਪਏ ਨੇ,
ਪਿੰਡ ਵਾਲਿਆਂ ਨੇ ਸੋਚਿਆ ਕਹਿੰਦੇ ਮੌਕਾ ਚੰਗਾ ਵੀ ਕਿਰਪਾ ਨਿਧਾਨ ਨੇ ਝੋਲੀਆਂ ਭਰਵਾ ਲਈ ਏਦਾਂ ਹੱਥ ਜੋੜੇ ਤੇ ਕਹਿਣ ਲੱਗੇ ਕਹਿੰਦੇ ਮਹਾਰਾਜ ਇਸ ਇਲਾਕੇ 'ਚ ਚਾਵਲ ਨਹੀਂ ਹੁੰਦਾ ਜੀ ਚਾਵਲ ਦੀ ਖੇਤੀ ਨਹੀਂ ਹੁੰਦੀ ਕਿਰਪਾ ਕਰੋ ਇਸ ਇਲਾਕੇ ਨੂੰ ਚਾਵਲ ਦੀ ਬਖਸ਼ਿਸ਼ ਕਰੋ ਚਾਵਲ ਦੀ ਕਿਰਪਾ ਇੱਥੇ ਵੀ ਚਾਵਲ ਦੀ ਖੇਤੀ ਲਹਿਰਾਏ ਮਹਾਰਾਜ ਕਹਿੰਦੇ ਇਹਦੇ 'ਚ ਕਿਹੜੀ ਵੱਡੀ ਬਾਤ ਏਦਾਂ ਸਾਧ ਸੰਗਤ ਚਾਵਲ ਦੀ ਬੁੱਕ ਭਰੀ ਚਾਵਲਾਂ ਦੀ ਬੁੱਕ ਭਰੀ ਤੇ ਇਉਂ ਵਗਾ ਕੇ ਮਾਰੀ ਇਉਂ ਵਗਾ ਕੇ ਕਹਿੰਦੇ ਅੱਜ ਤੋਂ ਬਾਅਦ ਇਸ ਇਲਾਕੇ 'ਚ ਚਾਵਲ ਦੀ ਤੋਟ ਨਹੀਂ ਆਏਗੀ ਆਖੋ ਸਤਨਾਮ ਹਾਂਜੀ ਸਤਿ ਸ਼੍ਰੀ ਅਕਾਲ ਚਾਵਲ ਦੀ ਤੋਟ ਨਹੀਂ ਆਏਗੀ ਇੱਥੇ ਇੱਥੇ ਚਾਵਲ ਹੀ ਚਾਵਲ ਹੋਏਗਾ ਸਤਸੰਗ ਕਮਾਲ ਹੁਣ ਜਦੋਂ ਪਿੰਡ ਵਾਲਿਆਂ ਨੂੰ ਆਹ ਵਰ ਮਿਲ ਗਿਆ ਬੜੇ ਪ੍ਰਸੰਨ ਇੱਧਰ ਮਰਦਾਨਾ ਜੀ ਨੇ ਭੋਜਨ ਮੁਕਾਇਆ ਤੇ ਕਹਿਣ ਲੱਗੇ ਮਹਾਰਾਜ ਹੁਣ ਜਲ ਵੀ ਛਕਾ ਦਿਓ ਤੇ ਗੁਰੂ ਨਾਨਕ ਸਾਹਿਬ ਪਿੰਡ ਵਾਲਿਆਂ ਨੂੰ ਕਹਿਣ ਲੱਗੇ ਭਾਈ ਸਾਡੇ ਮਰਦਾਨੇ ਨੂੰ ਜਲ ਛਕਾਓ ਫਿਰ ਹੱਥ ਜੋੜ ਲਏ ਪਿੰਡ ਵਾਲਿਆਂ ਨੇ ਕਹਿੰਦਾ ਮਹਾਰਾਜ ਜੇ ਕਿਰਪਾ ਦੇ ਘਰ 'ਚ ਆਇਓ ਤੇ ਇੱਕ ਬਖਸ਼ਿਸ਼ ਹੋਰ ਕਰ ਦਿਓ ਕੀ ਹੋਇਆ ਕਹਿੰਦੇ ਜੀ ਇੱਥੇ ਪਾਣੀ ਨਹੀਂ ਹੈ ਤੇ ਜੇ ਪਾਣੀ ਹੈ ਬਹੁਤ ਥੱਲੇ ਜਾ ਕੇ ਪਾਣੀ ਔਰ ਉਹ ਪਾਣੀ ਜਦੋਂ ਕੱਢਦੇ ਹਾਂ ਤੇ ਇੰਨਾ ਗੰਦਾ ਹੈ ਇੰਨਾ ਗੰਦਾ ਹੈ ਬੜੇ ਬੜੇ ਸਾਧਨ ਵਰਤਣੇ ਪੈਂਦੇ ਨੇ ਉਹਨੂੰ ਸਾਫ਼ ਕਰਨ ਵਾਸਤੇ ਦੁਖੀ ਹੋ ਜਾਈ ਮਹਾਰਾਜ ਕਿਰਪਾ ਦੇ ਘਰ 'ਚ ਜਿਵੇਂ ਤੁਸੀਂ ਚਾਵਲ ਬਖਸ਼ਦੇ ਪਾਣੀ ਵੀ ਕਿਰਪਾ ਕਰ ਮਹਾਰਾਜ ਕਹਿੰਦੇ ਅੱਛਾ ਪਾਣੀ ਏਡਾ ਗੰਦਾ ਹੈ ਇੱਥੇ ਕੀ ਕਮਾਲ ਸਾਧ ਸੰਗਤ ਜੀ ਮਹਾਰਾਜ ਦੇ ਹੱਥ 'ਚ ਖੁੰਡੀ ਸੀ ਸੁਣੇ ਖੁੰਡੀ ਤੇ ਏਦਾਂ ਜਿਸ ਚਟਾਨ ਤੇ ਬੈਠੇ ਸਨ ਏਦਾਂ ਚਟਾਨ ਦੇ ਵਿੱਚ ਸਾਧ ਸੰਗਤ ਖੁੰਡੀ ਪਾਈ ਤੇ ਚੋਰ ਦੀ ਏਦਾਂ ਚਟਾਨ ਦੇ 'ਚੋਂ ਪੱਥਰ ਚੁੱਕ ਕੇ ਬਾਹਰ ਸੁੱਟਿਆ ਏਦਾਂ ਚੁੱਕ ਕੇ ਬਾਹਰ ਸੁੱਟਿਆ ਤੇ ਜਦੋਂ ਉਸ ਵੱਡੀ ਚਟਾਨ ਦੇ 'ਚੋਂ ਮੰਨ ਲਓ ਆਹ ਵੱਡੀ ਚਟਾਨ ਹੈ ਉੱਪਰ ਮਹਾਰਾਜ ਬੈਠੇ ਨੇ ਏਦਾਂ ਖੁੰਡੀ ਪਾ ਕੇ ਜੋ ਚੁੱਕ ਕੇ ਪੱਥਰ ਬਾਹਰ ਸੁੱਟੇ ਇੰਨਾ ਜਿਹਾ ਪੱਥਰ ਬਾਹਰ ਨਿਕਲਿਆ ਜੀ ਇੰਨਾ ਕਹਿ ਲਓ 2.5-3 ਫੁੱਟ ਦਾ ਹੋਏਗਾ ਜਿਹਦੀ ਡੂੰਘਾਈ ਹੋਏਗੀ ਮੇਰਾ ਖਿਆਲ 1.5-2 ਫੁੱਟ ਹਾਂਜੀ ਤੇ ਚੌੜਾਈ ਹੋਏਗੀ 1-1.5 ਫੁੱਟ ਇੰਨਾ ਪੱਥਰ ਚੁੱਕ ਕੇ ਬਾਹਰ ਉਸ ਚਟਾਨ 'ਚੋਂ ਤੇ ਸਾਧ ਸੰਗਤ ਕਮਾਲ ਦੀ ਖੇਡ ਵਰਤੀ ਜਦੋਂ ਉਹ ਪੱਥਰ ਬਾਹਰ ਨਿਕਲਿਆ ਤੇ ਚਟਾਨ ਦੇ ਵਿੱਚੋਂ ਹੀ ਪਾਣੀ ਆ ਗਿਆ ਉਹ ਸਤਨਾਮ ਚਟਾਨ ਦੇ ਵਿੱਚੋਂ ਪਾਣੀ ਕੀ ਕਵਾਂਗੇ ਤੇਰੇ ਚੋਜ ਵਿਡਾਣਾ ਤੇਰੇ ਚੋਜ ਵਿਡਾਣਾ ਇੱਕ ਵਾਰੀ ਦਾਸ ਇੱਕ ਵਾਰੀ ਜਥਾ ਤੇ ਦੋ ਵਾਰੀ ਸਾਰੀ ਸੰਗਤ ਮਾਈਆਂ ਭੈਣਾਂ ਬੀਬੀਆਂ ਗੁਰਮੁਖ ਪਿਆਰੇ ਸਾਰੇ ਤੇਰੇ ਚੋਜ ਵਿਡਾਣਾ
मेरे साहेबा मेरे साहेबा मेरे साहेबा मेरे बोलो जी साहेबा मेरे मेरे साहेबा मेरे साहेबा मेरे साहेबा मेरे साहेबा तेरे चोज बेडाना तेरे चोज बेडाना तेरे चोज बेडाना तेरे चोज बेडाना हुक्म अंदर सब को बाहर हुक्म न कोए हुक्म अंदर सब को बाहर हुक्म न कोए हुक्म अंदर सब को हुक्म अंदर सब को बाहर हुक्म न को हर शह महाराज के हुक्म दे विच भै विच पौण वहै सदवाहो भै विच चलै अख दरियाओ भै विच अगन कड़ै बेकार भै विच धरती गर्मी पार भै विच इंद फिरै सिर पार भै विच राजा धर्म द्वार भै विच सूरज भै विच चंद कहो करोड़ी चलत ना अंत हर चीज गुरु नानक दे भै च हुक्म च जदों असी सिक्किम गए ते गुरु नानक साहब ने इधर अरुणाचल प्रदेश उत्थे भी सात संगत गुरुद्वारा साहब है काला चिट्टा पत्थर गुरुद्वारा साहब उत्थे दर्शन कराए मैं कहना कमाल कमाल सात संगत जदों अरुणाचल सतगुरु जी गए सन मैं खाली गल करन लगा हुक्म अंदर सब को जड़ जूना भी महाराज के हुक्म दे विच ने जड़ जूना जड़ियां बोल नहीं सकदियां सत्संग जड़ियां जड़ जड़ महाराज उपर पहाड़ी ते ने ते नीचे नदी वगदी सी मरदाना जी नूं कहण लगे कहिंदे मरदानिया अमृत वेला हो गया चल नदी ते इशनान कर आईए जी महाराज जदों मरदाना जी पिछे पिछे तुरे पहाड़ी तो थले उतरदे पए ने रस्ता पगडंडी बनी सी पगडंडी के सामने ना बहुत बड़ी चट्टान बहुत बड़ी वो रस्ता रोक के बैठे दूजे पासों खाई है मरदाना जी कहन लगे कहते महाराज का चट्टान जावांगे किवें कहते मरदानिया इशनान तो करना है ना अच्छा पर चट्टान महाराज ने चट्टान नू कहा कहिंदे ओए अमृत वेला होया पिया तू साडा राह अटका के बैठा है राह दे सानू आखो सतनाम राह दे सानू आऊं चट्टान सी सत्संग चट्टान विचों फटनी शुरू हो गई आखो सतनाम विचों फटनी शुरू ढाई तीन फुट दे रस्ता सत्संग इदां दिता महाराज ने ढाई तीन फुट यह दर्शन करके आया असीं जदों नीचे नदी ते जाना ना उपरों नीचे नदी ते वो चट्टान तो ही लंघा जिथ गुरु नानक साहब गए हुक्म है अंदर सब को बाहर हुक्म ना कोई जड़ जूना भी हुक्म च फिर महाराज उस रस्ते तो गए ते नीचे इशनान किया उत्थे दे वसनीकां दा अज भी गुरु नानक साहब दे उपर इन्ना एतबार है इन्ना एतबार कोई कम करना हुंदा सानू उत्थे फौजियां ने दस्या उत्थे जिहड़े मेजर सन मेजर साहब ने सानू दस्या कहिंदे इन्ना विश्वास है लोगों का कहिंदा साडा ही बड़ा विश्वास है गुरु नानक साहब दे उत्ते कहिंदा जिहड़ा काम करना हुंदा ना इत्थों पुछ के लोग करदे ने पुछ गुरु नानक कोल पुछ के मैं हैरान हो गया मैं गुरु नानक कोल पुछ के कहिंदा हाँ जी गुरु नानक कोल पुछ के काम करदे मैं किद्दां
ਕਹਿੰਦਾ ਜੀ ਨਦੀ ਚ ਉਤਰਦੇ ਨੇ ਮਹਾਰਾਜ ਅੱਗੇ ਅਰਦਾਸ ਕਰਦੇ ਹੈ ਗੁਰੂ ਨਾਨਕ ਲਾਮਾ ਬਈ ਆਹ ਕੰਮ ਕਰਨ ਲੱਗੇ ਆ ਕਰੀਏ ਕਿ ਨਾ ਕਰੀਏ ਹੁਣ ਮੰਨ ਲਓ ਰਿਸ਼ਤਾ ਕਰਨਾ ਹੈ ਮੁੰਡੇ ਦਾ ਕੁੜੀ ਦਾ ਜਾਂ ਕੋਈ ਨਵਾਂ ਕੰਮ ਕਰਨਾ ਕਿਸੇ ਨੇ ਮਹਾਰਾਜ ਆਹ ਕੰਮ ਕਰੀਏ ਕਿ ਨਾ ਕਰੀਏ ਆਪ ਜੀ ਦਾ ਕੀ ਜਵਾਬ ਹੈ ਆਪ ਜੀ ਜਵਾਬ ਦਿਓ ਤੇ ਏਦਾਂ ਨੀਚੇ ਚੁੱਭੀ ਮਾਰਦੇ ਪਾਣੀ ਚ ਉੱਥੇ ਕਾਲਾ ਤੇ ਚਿੱਟਾ ਪੱਥਰ ਸਤਸੰਗ ਆਮ ਨੇ ਜੇ ਤਾਂ ਹੱਥ ਚ ਆ ਗਿਆ ਕਾਲਾ ਪੱਥਰ ਏਦਾਂ ਜੋ ਫਿਰ ਉੱਪਰ ਦੇਖਦੇ ਤੇ ਫਿਰ ਹੁੰਦਾ ਜਵਾਬ ਨਾ ਕਿ ਗੁਰੂ ਨਾਨਕ ਸਾਹਿਬ ਨੇ ਨਾ ਕਰ ਦਿੱਤਾ ਤੇ ਜੇ ਹੱਥ ਚ ਆ ਗਿਆ ਚਿੱਟਾ ਪੱਥਰ ਤੇ ਕਹਿੰਦੇ ਮਹਾਰਾਜ ਨੇ ਹਾਂ ਕਰ ਹੁਣ ਜੇ ਉਹਨਾਂ ਨੂੰ ਮੈਂ ਕਿਹਾ ਜੇ ਰਿਸ਼ਤਾ ਮੰਨ ਲਓ ਬਹੁਤ ਪਸੰਦ ਹੈ ਬਹੁਤ ਵਧੀਆ ਰਿਸ਼ਤਾ ਸਾਰੇ ਪਰਿਵਾਰ ਨੂੰ ਪਸੰਦ ਹੈ ਕੁੜੀ ਨੂੰ ਸਭ ਨੂੰ ਪਸੰਦ ਕਹਿੰਦੇ ਜੀ ਇਹਨਾਂ ਦੀ ਪਸੰਦ ਪਿੱਛੇ ਹੋ ਜਾਂਦੀ ਹੈ ਜਦੋਂ ਗੁਰੂ ਦੀ ਪਸੰਦ ਆ ਜਾਵੇ ਆਖੋ ਸਤਨਾਮ ਜੇ ਕਾਲਾ ਪੱਥਰ ਨਿਕਲ ਆਇਆ ਜਿਤਨਾ ਮਰਜ਼ੀ ਇਹਨਾਂ ਦਾ ਮਨ ਹੋਵੇ ਇਹ ਸਿੱਧਾ ਕਹਿ ਦਿੰਦੇ ਗੁਰੂ ਨਾਨਕ ਦੀ ਨਾ ਹੋ ਗਈ ਇਹ ਕੰਮ ਨਹੀਂ ਕਰਨਾ ਆਖੋ ਸਤਨਾਮ ਇਹ ਨਹੀਂ ਕਰਨਾ ਅਕੀਦਾ ਉੱਥੇ ਨਾ ਦਾਸ ਦਾ ਵੀ ਮਨ ਬਣ ਗਿਆ ਮੈਂ ਕਿਹਾ ਫਿਰ ਇੱਕ ਚੁੱਭੀ ਮਾਰੀਏ ਉਹ ਕੁਦਰਤੀ ਸੀ ਸਤਸੰਗਤ ਇੱਕ ਦੋ ਦਿਨ ਪਹਿਲੇ ਪਿੱਛੇ ਪਹਾੜਾਂ 'ਚ ਬਰਸਾਤ ਬੜੀ ਹੋਈ ਬਹੁਤ ਬਰਸਾਤ ਅਤੇ ਜਿਹੜੀ ਨਦੀ ਆਮ ਜਿਵੇਂ ਲੱਕ ਲੱਕ ਤੱਕ ਹੁੰਦੀ ਸੀ ਲੱਕ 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 ਤੋਂ ਥੋੜ੍ਹੀ ਜਿਹੀ ਉੱਪਰ ਕਹਿ ਲਓ ਧੁਨੀ ਤੱਕ ਉਹ ਨਦੀ ਪੂਰੀ ਚੜੀ ਹੋਈ ਸੀ ਪੂਰੀ ਬੜਾ ਜ਼ਬਰਦਸਤ ਪਾਣੀ ਫਲੋ ਮਤਲਬ ਹੜਕ ਹੀ ਨਹੀਂ ਆਈ ਪਾਣੀ ਵਗਦਾ ਪਿਆ ਸੀ ਮੇਰਾ ਮਨ ਬਣ ਗਿਆ ਮੈਂ ਫੌਜੀਆਂ ਨੂੰ ਕਿਹਾ ਮੈਂ ਕਿਹਾ ਜੀ ਮੈਂ ਚੁੱਭੀ ਮੈਂ ਵੀ ਮਾਰਨੀ ਉਹਨਾਂ ਨੇ ਮੇਰੇ ਅੱਗੇ ਇੱਦਾਂ ਹੱਥ ਜੋੜਤੇ ਕਹਿੰਦੇ ਭਾਈ ਸਾਹਿਬ ਬਈ ਅਸੀਂ ਇਜਾਜ਼ਤ ਨਹੀਂ ਦਿੰਦੇ ਤੁਹਾਨੂੰ ਪਾਣੀ ਦਾ ਫਲੋ ਬਹੁਤ ਜ਼ਿਆਦਾ ਉੱਨੀ ਇੱਕੀ ਕੋਈ ਗੱਲ ਹੋ ਗਈ ਤੇ ਸਾਰਾ ਸਾਡੇ ਤੇ ਗੱਲ ਆ ਜਾਣੀ ਹੈ ਕਿਉਂਕਿ ਨੀਚੇ ਸਾਧ ਸੰਗਤ ਐਂਟਰੀ ਹੋਈ ਹੁੰਦੀ ਹੈ ਫੌਜੀ ਰਜਿਸਟਰ 'ਚ ਹੈ ਨਾ ਬੈਰੀਅਰ ਲੱਗੇ ਹੁੰਦੇ ਨੇ ਉਹ ਚਾਈਨਾ ਬਾਰਡਰ ਹੈ ਜੀ ਸਾਹਮਣੇ ਚਾਈਨਾ ਬਾਰਡਰ ਹੈ ਤੇ ਸਾਰੀਆਂ ਐਂਟਰੀਆਂ ਚੜ੍ਹੀਆਂ ਹੁੰਦੀਆਂ ਹਰ ਜੀ ਕਹਿੰਦਾ ਜਵਾਬਦੇਹੀ ਸਾਡੀ ਮੈਂ ਕਿਹਾ ਇਸ਼ਨਾਨ ਕੀਤੇ ਬਿਨਾਂ ਤਾਂ ਮੈਂ ਜਾਣਾ ਨਹੀਂ ਫਿਰ ਸਾਰੀ ਸੰਗਤਾਂ ਨੇ ਕਿਹਾ ਕਹਿੰਦੇ ਜੀ ਦੇਖੋ ਕੋਈ ਵੀ ਇਸ਼ਨਾਨ ਨਹੀਂ ਕਰੇਗਾ ਇਹ ਸਾਨੂੰ ਲੈ ਕੇ ਆਏ ਨੇ ਇਸ ਵੇਲੇ ਮੁਖੀ ਨੇ ਸਾਡੇ ਵੀ ਤੁਸੀਂ ਇਹਨਾਂ ਨੂੰ ਇਸ਼ਨਾਨ ਕਰ ਲਿਆ ਫਿਰ ਫੌਜੀਆਂ ਨੇ ਸਮਝ ਲਈ ਸਾਰੀ ਗੱਲ ਅਤੇ ਪੰਜ ਸੱਤ ਫੌਜੀ ਹੋਰ ਬੁਲਾ ਲਏ ਅਤੇ ਇੱਦਾਂ ਚੇਨ ਬਣਾ ਲਈ ਜੀ ਉਹਨਾਂ ਨੇ ਉਹਨਾਂ ਨੂੰ ਟੈਕਨੀਕ ਆਉਂਦੀ ਹੈ ਅਤੇ ਘੇਰਾ ਬਣਾ ਲਿਆ ਕਹਿੰਦੇ ਸਾਡੇ ਅੰਦਰ ਅੰਦਰ ਹੀ ਤੁਸੀਂ ਇਸ਼ਨਾਨ ਕਰਨਾ ਅਤੇ ਮੈਂ ਕਿਹਾ ਜੀ ਇੱਥੇ ਉਹ ਪੱਥਰ ਹੋਣਗੇ ਕਹਿੰਦੇ ਜੀ ਪੱਥਰ ਸਾਰੇ ਪਾਸੇ ਪੱਥਰ ਸਾਰੇ ਪਾਸੇ ਨੇ ਪਰ ਤੁਸੀਂ ਜਿੱਦਾਂ ਚੁੱਭੀ ਮਾਰਨੀ ਅਤੇ ਪੱਥਰ ਕੱਢ ਲੈ ਬਾਕੀ ਭਾਈ ਸਾਹਿਬ ਜਲਦੀ ਕਰਿਓ ਕਿਉਂਕਿ ਇਹ ਨਾ ਹੋਵੇ ਸਾਡਾ ਪੈਰ ਵੀ ਥਿੜਕ ਜਾਵੇ ਅਤੇ ਕੰਮ ਖਰਾਬ ਹੋ ਜਾਵੇ ਫਲੋ ਬੜਾ ਸੀ ਪਾਣੀ ਦਾ ਸਤਸੰਗ ਦਾਸ ਨੇ ਅਰਦਾਸ ਕੀਤੀ ਜੋ ਮੇਰੇ ਮਨ ਦੀ ਇੱਛਾ ਸੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਮੈਂ ਜੋ ਸਵਾਲ ਸਤਿਗੁਰ ਅੱਗੇ ਰੱਖਣਾ ਚੁੱਭੀ ਮਾਰੀ ਜਾਂ ਚੁੱਭੀ ਮਾਰ ਕੇ ਪੱਥਰ ਕੱਢਿਆ ਅਤੇ ਮਾਲਕ ਨੇ ਚਿੱਟਾ ਪੱਥਰ ਦੇਤਾ ਆਖੋ ਸਤਨਾਮ ਹੈ ਉਹ ਫਿਰ ਜਦੋਂ ਮੈਂ ਚਿੱਟਾ ਪੱਥਰ ਦਿਖਾਇਆ ਤੇ ਫੌਜੀਆਂ ਨੇ ਕਿਹਾ ਕਹਿੰਦਾ ਜੀ ਜੋ ਤੁਸੀਂ ਮੰਗਿਆ ਜਾਂ ਜੋ ਸਵਾਲ ਪਾਇਆ ਗੁਰੂ ਨਾਨਕ ਮਹਾਰਾਜ ਵੱਲੋਂ ਖੁਸ਼ੀਆਂ ਨੇ ਤੇ ਹਾਮੀ ਹੈ ਤੁਹਾਨੂੰ ਆਖੋ ਸਤਨਾਮ ਇਹ ਖੁਸ਼ੀਆਂ ਨੇ ਤੁਹਾਡੀ ਝੋਲੀ 'ਚ ਖੁਸ਼ੀਆਂ ਪਾਈਆਂ ਗੁਰੂ ਨਾਨਕ ਨੇ ਕਹਿੰਦੇ ਹੁਣ ਥੋੜ੍ਹਾ ਜਿਹਾ ਜਲਦੀ ਆਪਾਂ ਚਲੀਏ ਅਤੇ ਸਤਸੰਗ ਬੜਾ ਅਕੀਦਾ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਸਾਹਿਬ ਚਿੱਟਾ ਤਾਂ ਆ ਗਿਆ ਹੁਣ ਮੈਨੂੰ ਕਾਲਾ ਪੱਥਰ ਵੀ ਚਾਹੀਦਾ ਕਹਿੰਦਾ ਕਾਲਾ ਕਿਉਂ ਚਾਹੀਦਾ ਮੈਂ ਕਾਲਾ ਨਾ ਵਾਸਤੇ ਨਹੀਂ ਚਾਹੀਦਾ ਕਾਲਾ ਖਾਲੀ ਇੱਦਾਂ ਦਿਖਾਉਣ ਵਾਸਤੇ ਕੱਲ੍ਹ ਨੂੰ ਕੋਈ ਕਹਿੰਦਾ ਜੀ ਕਾਲਾ ਚਿੱਟਾ ਪੱਥਰ ਤੁਸੀਂ ਗਏ ਸੀ ਅਤੇ ਚਿੱਟਾ ਲਿਆਏ ਤਾਂ ਕਾਲਾ ਕਹਿੰਦਾ ਜੀ ਕਾਲਾ ਅਸੀਂ ਲੱਭ ਦਿੰਦੇ ਹਾਂ ਤੁਹਾਨੂੰ ਤੁਸੀਂ ਇੱਥੋਂ ਤੁਰੋ ਅੱਗੇ ਅਤੇ ਮੈਨੂੰ ਫਿਰ ਅੱਗੇ ਤੋਰਿਆ ਅਤੇ ਉਹ ਜਿੱਦਾਂ ਵੀ ਲੱਭ ਕੇ ਲਿਆਏ ਅੰਦਰੋਂ ਕਾਲਾ ਅਤੇ ਦਾਸ ਦੇ ਕੋਲ ਬੜੀ ਦੇਰ ਤੱਕ ਸੰਭਾਲੀ ਰੱਖਿਆ ਸ਼ਾਇਦ ਹੁਣ ਵੀ ਹੋਵੇ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਅਤੇ ਸਤਸੰਗਤ ਇਹ ਗੁਰੂ ਨਾਨਕ ਦੀ ਅਜ਼ਮਤ ਹੈ ਦੇਖੋ ਉੱਥੇ ਹਰ ਬੰਦਾ ਪੁੱਛ ਕੇ ਕਰਦਾ ਹੈ ਪੁੱਛ ਕੇ ਗੁਰੂ ਨਾਨਕ ਨੂੰ ਜਿਹੜਾ ਆ ਕੀਤਾ ਜਿਹੜਾ ਨੀਚੇ ਜਾਣ ਦਾ ਰਸਤਾ ਹੈ ਉਹ ਉਸ ਪੱਥਰ ਚੋਂ ਜਿਸ ਪੱਥਰ ਨੂੰ ਸਤਿਗੁਰ ਨੇ ਕਿਹਾ ਸੀ ਕਹਿੰਦੇ ਤੂੰ ਰਸਤਾ ਟਿਕਾ ਕੇ ਬੈਠੇ ਰਾਹ ਦੇ ਸਾਨੂੰ ਏਦਾਂ ਕੜ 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 ਕਰਦਾ ਸਾਧਸੰਗ ਪੱਥਰ ਵਿੱਚੋਂ ਫਟਿਆ ਆਉਂ ਵਿੱਚੋਂ ਰਸਤਾ ਸਾਧਸੰਗ ਦੇ ਰਿਹਾ ਵਿੱਚੋਂ ਰਸਤਾ ਹੁਕਮੇ ਅੰਦਰ ਸਭ ਬਾਹਰ ਹੁਕਮ ਉਹ ਗੁਰੂ ਨਾਨਕ ਆਏ ਹੀ ਤਾਰਨ ਵਾਸਤੇ ਸੀ ਆਏ ਤੇ ਜਦੋਂ ਸਾਧਸੰਗ ਉਹ ਪੱਥਰ ਚੁੱਕ ਕੇ ਆਉਂ ਸੁੱਟਿਆ ਚਟਾਨ ਦੇ ਵਿੱਚੋਂ ਤੇ ਨੀਚੋਂ ਪਾਣੀ ਨਿਕਲ ਆਇਆ ਹੁਣ ਤੁਸੀਂ ਸੋਚੋ ਜਿੱਥੇ ਸਤਿਗੁਰ ਬੈਠੇ ਸਨ ਉੱਥੇ ਕੋਈ ਪਾਣੀ ਨਹੀਂ ਸੀ ਜਦੋਂ ਧਰਤੀ 'ਤੇ ਬੈਠੇ ਜਦੋਂ ਚਟਾਨ ਥੱਲੇ ਨਹੀਂ ਆਈ ਸੀ
कोई पानी नहीं सी, कोई टूटी नहीं, कोई बोर नहीं, कोई हैंडपंप, कोई इस तरह का कोई साधन। उपरों पत्थर आया, हाँ जी, उपरों चट्टान आई, उपरों चट्टान, और चट्टान दे विच्चों पानी कढ़दे पे ने गुरु नानक साहब को सतनाम। चट्टान दे विच्चों इन्ना डेप्थ है जी, मतलब वो जड़ी जिथे पानी है इन्ना ही डेप्थ है। तो मेरा ख्याल 2.5 फुट का चबच्चा जहा समझ लो, 1.5 फुट चौड़ा होना। तो पिंड वाले ने पूछा, कहने महाराज भाई बड़ी खुशी की गल, निर्मल पानी आ गया, पर महाराज ये 8-10 बंदियां वास्ते पानी है, जो 8-10 बंदे पानी पी लेंगे तो फिर तो खत्म। महाराज मुस्कुरा के कहते, क्यों घबराउंदे हो? कहिंदे पिंडां दे पिंड पी जाण, पिंडां दे पिंड पी जाण, कहिंदे ये पानी कदे नहीं मुकेगा, ये मुकेगा फिर आ जाएगा। को सतनाम जी, सत श्री अकाल। क्यों घबराउंदे? और वध तो वध मेरा ख्याल है कि 3-4 लीटर ही होना है, मेरा ख्याल है इस तो उपर नहीं होना, मतलब ये मैं मैक्सिमम बोल गया होवांगा, 3-4 लीटर तो उपर नहीं होना पानी। महाराज कहण लगे, कहिंदे पिंडां दे पिंड पी जाण, ये खाली नहीं होए। तो मन दे विच एक आ गई गल कि भई ये अजमत वेखी है तां सही। हुण सारयां दे मन च सी कि भई कैनियां भरीए, अमृत जल है, हुण साध संगत कैनियां भरदे पे, वो भी सीन साढ़े कोल पिया, जे हो सकता वह सीन लावांगे। इदा एक सिंह साढ़े विचों ना कैनियां भर रहे, हुण 5-5 लीटर की कैनी सारिआं कोल, किसी को 2 लीटर की बोतल, किसी को 5 लीटर की, इदा हुण भरदे पे आ, ते पानी हुण घटदा जा रहा, भरदे जा रहे, पानी निकलता जा रहा, ऐन थले आ गया पानी थले। असी भाई साहब नूं पुछिआ, ये पानी तो खत्म हो गए? कहिंदे बस 5 मिंट रुको जी, 5 मिंट रुको, 5 मिंट साढ़े देखद्या देखद्या सात संगत पानी फिर लैवल बन गया, ना ओवरफ्लो हो रहा ते ना घट रहा, ना ओवरफ्लो ना घट। हैरान हो गए असी सास, फिर पानी कढ़ना शुरू किया, पानी ए थले बिल्कुल खत्म हो गया, फिर 5-7 मिंट रुके हाँ, एदा पानी फिर आ गया। ओहो, जदों उत्थे आ सीन वेख्या सारिआं दी रसना ते, तेरे चोज बिनाणा, तेरे चोज बिनाणा, तेरे चोज बिनाणा। सात संगत बोले, बोल के बोलो, बोलो जी, धन गुरु नानक का ध्यान धर के बोलो। बाबा नानक धन गुरु नानक, धन गुरु नानक, धन गुरु नानक, धन गुरु नानक, बाबा नानक, धन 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 बाबा नानक, तेरे चोज विडाणा मेरे साहिब। हैरान सी असी, हैरान सत्संग, इन्ना निर्मल जल, इन्ना मिठा जल। 2 दिन महाराज इत्थे रहे, जदों सतगुरु जी इतों तुरन लगे तो सारे इलाका निवासी इदा हथ बन के, महाराज चले चले। पातशाह कहते, अगे ड्यूटियां लगियां जाना है भाई, अगों भी पुकारा आ रही, पातशाह जाओ रुकते नहीं, पर अपनी कोई निशानी तो दे जाओ, जे याद बड़े तुहाडी ते तुहाडी निशानी वेख के ਤੁਹਾਡੀਆਂ ਯਾਦਾਂ ਨਾਲ ਜੁੜ ਸਕਦੇ। ਮਹਾਰਾਜ ਦੇ ਹੱਥ 'ਚ ਸੀ ਖੁੰਡੀ, ਕੀ ਕਹਿੰਦੇ ਹੋ ਮਹਾਰਾਜ, ਕੋਈ ਨਿਸ਼ਾਨੀ ਦੇ, ਤੁਹਾਡੀਆਂ ਯਾਦਾਂ ਬਣੀਆਂ ਰਹਿਣ। ਅੱਛਾ,
ਹੁਣ ਖੁੰਡੀ ਸਾਧ ਸੰਗਤ ਹੱਥ 'ਚ ਫੜੀ ਆਉਂ ਧਰਤੀ ਤੇ ਨੱਚਦੇ ਆਉਂ ਧਰਤੀ ਤੇ ਕਹਿੰਦੇ ਸਮਾਂ ਆਏਗਾ ਇਹ ਖੁੰਡੀ ਇੱਕ ਵਿਸ਼ਾਲ ਹਰਾ ਭਰਿਆ ਦਖਤ ਦਰਖਤ ਦੇ ਵਿੱਚ ਤਬਦੀਲ ਹੋਏਗੀ ਜੀ ਖੁੰਡੀ ਸਮਾਂ ਆਏਗਾ ਹੁਣ ਤੁਸੀਂ ਦੱਸੋ ਇਜ਼ ਇਟ ਪੋਸੀਬਲ ਜੀ ਹਰੀਆਂ ਟਾਹਣਾਂ ਟੁੱਟ ਜਾਣ ਉਹ ਤਾਂ ਖੁੰਡੀਆਂ ਬਣਦੀਆਂ ਨੇ ਉਹ ਤਾਂ ਖੁੰਡੀਆਂ ਬਣਦੀਆਂ ਤੇ ਖੁੰਡੀਆਂ ਕਦੇ ਹਰੀਆਂ ਹੋਈਆਂ ਆ ਬਾਬਾ ਨਾਨਕ ਹੈ ਸਾਡਾ ਆ ਬਾਬਾ ਕਦੇ ਜਾ ਕੇ ਵੇਖੇ ਅੱਜ ਉਹ ਜਿਹੜੀ ਛੋਟੀ ਜਿਹੀ ਖੁੰਡੀ ਸੀ ਨਾ ਸੁੱਕੀ ਅੱਜ ਹਰਿਆ ਭਰਿਆ ਪੇੜ ਹੋਇਆ ਔਰ ਕਮਾਲ ਦੀ ਗੱਲ ਦੂਰੋਂ ਦੇਖੋਗੇ ਨਾ ਭਾਵੇਂ ਇਧਰੋਂ ਵੇਖ ਲਓ ਤੇ ਭਾਵੇਂ ਉਧਰੋਂ ਵੇਖ ਲਓ ਏਦਾਂ ਜੀ ਉਹ ਪੇੜ ਜਾ ਰਿਹਾ ਜੇ ਤੇ ਇਹ ਏਦਾਂ ਇੱਕ ਪਾਸੋਂ ਇਧਰੋਂ ਹੁਣ ਜਿਹੜਾ ਏਦਾਂ ਹੋਇਆ ਪਿਆ ਨਾ ਉੱਪਰੋਂ ਐਂ ਰੋਡਾ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਐਸੇ ਪੇੜ ਦੇਖੇ ਜ਼ਿੰਦਗੀ ਏਦਾਂ ਰੋਡਾ ਏਦਾਂ ਲੱਗਦਾ ਸੀ ਜਿਵੇਂ ਛੋਟੀ ਖੁੰਡੀ ਵੱਡੀ ਖੁੰਡੀ ਚ ਤਬਦੀਲ ਹੋ ਗਈ ਹੋਵੇ ਆਖੋ ਸਤਨਾਮ ਵੱਡੀ ਖੁੰਡੀ ਉੱਥੇ ਬੋਰਡ ਵੀ ਲੱਗਿਆ ਹੋਇਆ ਜੀ ਲਿਖਿਆ ਵਾਕਿੰਗ ਸਟਿੱਕ ਆਫ ਗੁਰੂ ਨਾਨਕ ਲਾਮਾ ਇਹ ਵਾਕਿੰਗ ਸਟਿੱਕ ਸੀਗੀ ਹਰਿਆ ਭਰਿਆ ਪੇੜ ਮਹਾਰਾਜ ਫਿਰ ਇੱਥੋਂ ਅੱਗੇ ਤੁਰੇ ਅੱਗੇ ਤੁਰੇ ਤੇ ਕਿੱਥੇ ਪਹੁੰਚੇ ਗੁਰੂ ਡਾਂਗ ਮਾਰ ਆਖੋ ਸਤਨਾਮ ਗੁਰਦੁਆਰਾ ਗੁਰੂ ਡਾਂਗ ਮਾਰ 18,000 ਫੀਟ ਤੇ ਸਤ ਸੰਗਤ ਇਹ ਗੁਰਦੁਆਰਾ ਸਾਹਿਬ ਹੇਮਕੁੰਡ ਸਾਹਿਬ ਤੋਂ ਵੀ ਉੱਪਰ ਦੀ ਉਚਾਈ ਕਹਿ ਲਈ ਉੱਥੇ ਆਕਸੀਜਨ ਬਹੁਤ ਘੱਟ ਹੈ ਬਹੁਤ ਘੱਟ ਆਕਸੀਜਨ ਪੇੜ ਹੈ ਹੀ ਨਹੀਂ ਹਰਿਆਵਲ ਹੈ ਹੀ ਦੂਰ ਦੂਰ ਹਰਿਆਵਲ ਹੈ ਹੀ ਤੁਸੀਂ ਉੱਥੇ ਭੱਜ ਨਹੀਂ ਸਕਦੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਸਕਦੇ ਸਭ ਖੜ ਜਾਏਗਾ ਤੁਹਾਡਾ ਔਰ ਮਤਲਬ ਜਿਹੜੀ ਹਵਾ ਵੀ ਜਿਹੜੀ ਸੁੱਕੀ ਚੀਰਦੀ ਹੈ ਇਹਨੂੰ ਮਾਸ ਸੱਚਾਈ ਫੱਟ ਪਾਉਂਦੀ ਹੈ ਬਹੁਤ ਪਰ ਜਿਹੜਾ ਉਹ ਨਜ਼ਾਰਾ ਹੈ ਮੈਂ ਕਹਿੰਦਾ ਉਹ ਨਜ਼ਾਰਾ ਹੀ ਨਾ ਲੋਕੀ ਕਹਿੰਦੇ ਕਸ਼ਮੀਰ ਨੂੰ ਕਈ ਵਾਰੀ ਕਿਹਾ ਜਾਂਦਾ ਸੀ ਸਵਰਗ ਹੈ ਧਰਤੀ ਦਾ ਸਵਰਗ ਦੇਖਣਾ ਤੇ ਕਸ਼ਮੀਰ ਜਾਓ ਮੈਂ ਕਹਿੰਦਾ ਧਰਤੀ ਦਾ ਸੱਚ ਖੰਡ ਵੇਖਣਾ ਨਾ ਤੇ ਗੁਰੂ ਡਾਂਗ ਮਾਰ ਜਾਓ ਆਖੋ ਸਤਨਾਮ ਸਵਰਗ ਕੀ ਮੁਕਾਬਲਾ ਕਰੇਗਾ ਜੀ ਇੰਨਾ ਲੱਗਦਾ ਹੀ ਨਹੀਂ ਅਸੀਂ ਅਰਥ 'ਚ ਹਾਂ ਲੱਗਦਾ ਕਿਸੇ ਹੋਰ ਹੀ ਪਲੈਨਟ 'ਚ ਆਏ ਹੋਏ ਮਤਲਬ ਬਹੁਤ ਵਧੀਆ ਉੱਥੇ ਸਤਿਗੁਰੂ ਜੀ ਪਹੁੰਚੇ ਨੇ ਇਸ ਵੇਲੇ ਮਹਾਰਾਜ ਦੇ ਹੱਥ 'ਚ ਡਾਂਗ ਸੀ ਤੇ ਮਹਾਰਾਜ ਦੀਆਂ ਛੋਹਾਂ ਸਾਧ ਦੂਰ ਦੂਰ ਤੱਕ ਫੈਲ ਗਈਆਂ ਨਾਨਕ ਲਾਮਾ ਨਾਨਕ ਲਾਮਾ ਨਾਨਕ ਲਾਮਾ ਨੇ ਇਹ ਬਖਸ਼ਿਸ਼ ਕਰਤੀ ਨਾਨਕ ਲਾਮਾ ਨੇ ਆਹ ਬਖਸ਼ਿਸ਼ ਕਰ ਜਦੋਂ ਮਹਾਰਾਜ ਜੀ ਉੱਪਰ ਗਏ ਨੇ ਸਤਸੰਗ ਸਾਰੇ ਪਿੰਡ ਵਾਲੇ ਆ ਕੇ ਗੁਰੂ ਨਾਨਕ ਦੇ ਚਰਨਾਂ 'ਚ ਬਹਿ ਗਏ ਮਹਾਰਾਜ ਬੜੀ ਸ਼ੋਅ ਸੁਣੀ ਸਾਰੇ ਪਾਸੇ ਕਿਰਪਾ ਵਰਤਾਉਂਦੇ ਆ ਰਹੇ ਹੋ ਇੱਥੇ ਵੀ ਕਿਰਪਾ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿਰਪਾ ਕਰੋ ਕੁਰਲਾ ਪਏ ਸਾਰੇ ਰੋ ਪਏ ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਹਿੰਦੇ ਪਿਆਰੇ ਹੋ ਕੀ ਦੁੱਖ ਹੈ ਕੀ ਦੁੱਖ ਕਹਿੰਦੇ ਮਹਾਰਾਜ ਜਿੱਥੇ ਤੁਸੀਂ ਬੈਠੇ ਹੋ ਨਾ ਬਰਫ਼ ਦੇ ਉੱਪਰ ਬੈਠੇ ਸਨ ਮਹਾਰਾਜ ਕਹਿੰਦੇ ਜਿੱਥੇ ਆਪ ਜੀ ਬੈਠੇ ਹੋ ਇੱਕ ਬਹੁਤ ਵੱਡੀ ਝੀਲ ਹੈ ਝੀਲ ਤੇ ਮਹਾਰਾਜ ਤਕਰੀਬਨ 9 ਮਹੀਨੇ ਇਹ ਝੀਲ ਬਰਫ਼ ਬਣ ਜਾਂਦੀ ਹੈ ਤੇ 3 ਮਹੀਨੇ ਇਹ ਝੀਲ ਪਾਣੀ 'ਚ ਤਬਦੀਲ ਰਹਿੰਦੀ ਕਹਿੰਦੇ ਮਹਾਰਾਜ 3 ਮਹੀਨੇ ਤਾਂ ਸੋਖੇ ਕੱਟ ਜਾਂਦੇ ਪਰ ਜਦੋਂ 9 ਮਹੀਨੇ ਆਉਂਦੇ ਨੇ ਜਦੋਂ ਇਹ ਝੀਲ ਬਰਫ਼ ਬਣ ਜਾਂਦੀ ਕਹਿੰਦੇ ਮਹਾਰਾਜ ਪਾਣੀ ਨੂੰ ਤਰਸ ਜਾਈਦਾ ਫਿਰ ਬਰਫ਼ ਤੋੜ ਕੇ ਅੱਗ ਬਾਲੀ ਦੀ ਅੱਗ ਵੀ ਕਹਿੰਦੇ ਨੀਚੇ ਜਾ ਕੇ ਸਾਨੂੰ ਲੱਕੜਾਂ ਲੈ ਕੇ ਆਉਣੀਆਂ ਪੈਂਦੀਆਂ ਬਹੁਤ ਦੁਖੀ ਹੋਏ ਬਹੁਤ ਔਖੇ ਪਾਣੀ ਸਾਨੂੰ ਮਿਲਦਾ ਗਰੀਬ ਨਿਵਾਜ ਤੁਹਾਡੀ ਬਹੁਤ ਸ਼ੋਅ ਸੁਣੀ ਨਾਨਕ ਲਾਮਾ ਸਾਡੇ ਤੇ ਵੀ ਕਿਰਪਾ ਮਹਾਰਾਜ ਕਹਿੰਦੇ ਕੀ ਕਹਿੰਦੇ ਹੋ ਕਹਿੰਦੇ ਮਹਾਰਾਜ ਪੀਣ ਜੋਗਾ ਪਾਣੀ ਦੇ ਦਿਓ ਪੀਣ ਜੋਗਾ ਪਾਣੀ ਦੇ ਤੇ ਮਹਾਰਾਜ ਜਿੱਥੇ ਬੈਠੇ ਸਨ ਉਹ ਬਰਫ਼ ਦੇ ਉੱਪਰ ਬੈਠੇ ਸਨ ਮਹਾਰਾਜ ਦੇ ਹੱਥ 'ਚ ਸੀ ਡਾਂਗ ਏਦਾਂ ਵਗਾ ਕੇ ਡਾਂਗ ਮਾਰੀ ਜ਼ੋਰ ਸਤ ਕਰਤਾ ਏਦਾਂ ਕਹਿੰਦੇ ਆ ਸਾਧ ਸੰਗਤ ਜਦੋਂ ਮਾਰੀ ਤੇ ਉਹ ਬਰਫ਼ ਦੇ ਵਿੱਚੋਂ ਪਾਣੀ ਨਿਕਲਦਾ ਹੈ ਬਰਫ਼ ਦੇ ਵਿੱਚੋਂ ਹੁਣ ਇਹਦੇ 'ਚ ਲੋਕੀ ਕਹਿਣਗੇ ਹੈਰਾਨ ਹੋਣ ਵਾਲੀ ਗੱਲ ਕੀ ਹੈ ਕਿ ਬਰਫ਼ ਵਿੱਚੋਂ ਪਾਣੀ ਨਿਕਲਿਆ ਪਾਣੀ ਹੋਏਗਾ ਇਹ ਉਹ ਮੌਸਮ ਸੀ ਕਿ ਜਦੋਂ ਪਾਣੀ ਵੀ ਏਦਾਂ ਸੁੱਟੀ ਹੈ ਨਾ ਉੱਥੇ 3-4 ਮਹੀਨੇ ਐਸੇ ਆਉਂਦੇ ਨੇ
दसंबर जनवरी फरवरी पानी तुसी एदा एदा सुट्टो पानी उपर जाएगा तो थले बर्फ आएगी आखो सतनाम पानी बर्फ बनदियां नू सैकेंड सैकेंड मिनट तो बहुत दूर की गल समा ऐसा सी जी उस वे तो जदों वेख्या एदा महाराज ने डांग मार मारनिया शुरू की भोरना शुरू करता बर्फ एक चबच्चा बनाता बारह बाई तीन का चबच्चा बनाता महाराज बारह फुट इदा तीन फुट इदा बर्फ न मार मार के पानी सारे हैरान भी इस मौसम च तो पानी सुटीए बर्फ हो जाए तो महाराज बर्फ चो पानी कटते पे ये तो कमाल करती महाराज पूरे ने यह तो नानक लामा सारे ने इदा हाथ जोड़े कहते महाराज बड़ी कृपा बड़ी बख्शिश पर पातशाह जेडे अगले महीने ने इस तो होर ज्यादा ठंडे कहते दस दस फुट तक भी फुट तक बर्फ हो जाती है महाराज फिर आज बच्चा जेड़ा है जे दस दस फुट तक बर्फ हो जाती है सारे पासे बर्फ रहती फिर यह पानी बर्फ ना बने महाराज मुस्कुरा पे कहते जितना मर्जी मौसम ठंडा हो जड़ा मर्जी महीना हो भावे इलाका बर्फ के नाल डुब जाए कहते थोड़े ना बचन करते हैं ये जल जल ही रहेगा कदे बर्फ नहीं बनेगा खो सतना जिथे जिथे असी डांग फेरती इन्हें जल ही रहना इन्हें बर्फ नहीं बनती भाई वाह कमाल हो और ये चीज मैं पूछी उत्थे फौजियां ने उपर बंकर ने सच पिछे चाइना बॉर्डर है तो फौजियां ने पूछी सी मैं सच दस्सी वैसे तो गुरु नानक दे बोलां ते रत्ती भर भी शंका नहीं मैं तुसीं तो प्रतख गुरु की करामात वेखते होवोगे क्योंकि सिविलियन जदों उत्थे जांदे ने वो खुले मौसम च जांदे जदों झील होंदी है ते झील दे च निशानी लाई हुई है निशानी कि भाई आ पत्थर इदां रखे हुए ने भाई आ स्थान है जिथे पानी बर्फ नहीं बनता बाकी झील पूरी बर्फ बन जाती है ते सात संगत मैं सच दस्सियो कहिंदे मैनू कहण लगे कहिंदे भाई साहब अगर ये पानी ना होंदा इत्थे गुरु नानक साहब पानी ना दे के होंदे तो शायद साढ़े इत्थे बंकर भी ना होंदे आखो सतनाम साढ़े बंकर भी ना ये पानी ने सानू बचाया है कहिंदे जो सारा इलाका डुबिया होंदा बर्फ से आज बच्चा कहिंदे पानी जिहड़ा सानू पानी की लोड़ होंदी इत्थों पानी लैंदे आ कहिंदे आज बच्चा सानू बचांदा है सात संगत जदों वो झील पानी के रूप च होंदी है मेरे ख्याल तीन चार पांच महीने उतों टिस्टा नदी का जन्म होया जिमें गंगा का गंगोत्री तो होया गंगा का गंगोत्री तो इदा एक टिस्टा नदी है ये वैसट बंगाल की बड़ी वड्डी नदी है टिस्टा नदी उतों टिस्टा नदी का सात संगत मतलब जन्म होया निकलती उतों निकलती है फिर अगे जाके होर नदियां मिलदियां जा जदों सारिया ने यह अजमत वेखी कि महाराज भी अच बच्चा फिर कदे नहीं पर कहते थोड़े ना बचन हो गया जदों वेख्या कि बई इस ठंड के विच भी ये पानी बर्फ नहीं बनिया मन गए कि बई पूरे नाल ही फिर चरना ते डिग गए महाराज कहन लगे हुण की होया कहते सच्चे पातशाह एक कृपा होर कर एक बख्शिश होर कर महाराज कहते कि कहते महाराज ये स्थान बहुत उचाई ते बहुत ज्यादा ठंड करके इत्थे गर्भ नहीं ठहरते तो सियाने हो तुहानू पता होगा बहुत ठंडे इलाके हो उत्थे जल्दी गर्भ नहीं ठहरते ते जे गर्भ ठहर जाण ते जल्दी गल जांदे ने जे गर्भ नू रखना हुंदा फिर सेक देना पैंदा जी गर्म पानी दा और इस तरह सेक देना पैंदा कहिंदा महाराज बहुत औखे हो जाए कृपा अवल तो गर्भ ठहरते जे ठहर जाण तो बहुत औखा कई बहुत गल जाते ने गर्भ ते इदा महाराज कह लगे अच्छा कहिंदे इस जल दे च इन्नी ताकत है घबराओ ना जेड़ा ये जल छकेगा पातशाह कहिंदे गर्भ गलण की गल कर दे जिन्हां नूं कई कई सालां दी संतान प्राप्ति नहीं हुई
इस जल दे इनी बख्शिश है जे ओ बीबी ए जल छक लवे ते निरंकार दी कृपा हो जाएगी। आखो सतनाम निरंकार सत श्री अकाल। पर खाली एक गल्ला नहीं ते प्रैक्टिकल कीता सी जी असि प्रैक्टिकल प्रैक्टिकल उथों असि जल लेके आए सी। हुण तां समाप्त हो गया, मैं तां पहले बोल रहा समाप्त, नहीं तां बहुत फोन कॉल आने शुरू हो जांदे कि सानू जल चाहिए जी तुहाडे कोल है जी। समाप्त हो गया, ये काफ़ी पुरानी गल। जदों असी जल लैके आए ना, मैं कहा जे ये रहमत पातशाह ने वरताई है तो क्यों ना हो जितना वंड सकी, चलो जितना कुछ जल चुक सके आप लिया। इतने मैं हूँ भी याद है छेवीं पातशाही गुरुद्वारे असी अनाउंसमेंट की सी एम सी के कोल जो गुरुद्वारा छेवीं पातशाही, और सात संगत उस जल की रहमत मैं तुम दसन लगा। सच्चाई कह रहा जा बस महाराज ने कहा जिहड़ा जल छकेगा, तो मैं संगत को बेनती की मैं जो जल छकना कुछ नेम करके कुछ भेटा दे के छके। दस दस साल भी साल पंद्रह पंद्रह साल जिन्हों सात संगत जिन्हों के गर्भ नहीं ठहरे ना, वो जल की बरकत सदका सात संगत गुरु नानक ने उन्होंने घर च दातां दित्तियां। आखो सतनाम गुरु नानक ने दातां दित्तियां। ये तो अपनी अखी देखी गल है ना जी, ये तो अपनी अखी देखी, ये सुनी सुनाई गल नहीं, मतलब वो जल ने इन्नी बरकत इन्नी बरकत। फिर असी की कीता जो जल खत्म होना शुरू है, फिर हरिमंदर साहब का जल हर की पौड़ी तो लिया के वो मिला कि चलो जिन्ना वध जाए तो गुरु की कृपा फिर कद तक चलता जी। थोड़ा थोड़ा सबनों जिदा देंदे गए तो सिमरन साधना च भी देंदे गए, मालक ने बड़ी कृपा की जिन्ना जिन्ना तक पहुंचया घर हरिया भरिया। आखो सतनाम गुरु नानक की रहमत है। और इस जल की बरकत तुहानूं मैं दसण लगा सास, मेरे गुरु नानक साहब कहण लगे कहिंदे तुसीं कहिंदे हो गर्भ गलणगे, कहिंदे गर्भ गलना तो एक पासे रह गया, वो जिन्हां दे घर कई कई साल संतान नहीं होए ये जल की बरकत सदका उन्हां दे घर भी भाग लगन गया। आखो सतनाम सात संगत तुसी यकीन जाने हो पूरा वैसट बंगाल असाम तिब्बत का इलाका, तिब्बत का इलाका सिक्किम और एक इलाका होर सी जी मैं भुलदा पिया, मतलब इन्ने इलाकों चो लोग ये जल लैण वास्ते आते हैं और इस जल नूं आबे हयात कहिंदे ने जी, अमृत अमृत। इन्ना विश्वास जदों असीं दूसरी वारी गए सी, पहली वारी आपां गए हां ते सात संगत दर्शन मेले कीते, ते दूजी वारी फिर सतगुर लै गए, ते दूजी वारी समत दित्ती कि बई सारा वीडियो लो फोटोग्राफी लो। उदों सात संगत एक टेप ये बनाई सी गुरु नानक आया टेप का नाम सी। उदों मैं पुछिया सी उधर कि बई किन्नी कु संगत आती, कहिंदे जी टावां टावां बहुत घट, पता ही नहीं सी जी किसी पता ही नहीं। तो शायद गुरु नानक साहब ने टेप इस करके कढ़वानी सी कि बई इस स्थान का पता लगे, तो हुण तां जथे दे जथे जांदे ने, जथे दे जथे सात संगत उत्थे दर्शन करके आते गुरु की कृपा। जदों असी दूसरी वारी गए ना, असी नीचों अपना चुंग थंग तो टैक्सियां कीतियां उपर लई गोडांग मार ली, तो अप डाउन ही करना होंदा जी, जिवें आपां गोबिंद धाम तो सात संगत चढ़ते हैं फिर सानू नाल ही वापस आना पैंदा धाम ते, इदां ही करना पैंदा, इदां ही चुंग थांग तो सानू उपर जाना पएगा गुरु डांग मार, आपां रह नहीं सकदे उत्थे, सानू जिहड़ी मिलटरी है वह दो ढाई बजे कढ दिंदी है बई चलो थले फटाफट, तो फिर थले आना पैंदा। तो सन जदों असीं टैक्सी लैके चले, असीं तां कैनियां रख लईआं सन, सानू पता सी उपरों जल लैके आना, उन्होंने भी ड्राइवर ने भी ना सात संगत एडी एडी वड्डियां वड्डियां कैनियां लै ली, मैनू पता तो सही पर मैं क्या चल फिर भी पूछा, मैं क्या जी ये बी एडी वड्डी वड्डी तुसीं कैनियां लई हैं ये क्यों, कहिंदा जी उपरों जल लैके आना। मैनू कहण लगे, मैं क्या जी ऐसी क्या खासियत है उस जल में, पता तो सही दास नूं, मैं क्या पूछा इन्हां कोल पूछा बट जिहड़े इत्थे दे वसनीक इन्हां दा की मनना है, मैं क्या ऐसी क्या खासियत है इस जल में, कहिंदे आपको मालूम नहीं सरदार जी। मैं क्या दसी, इदा तीन उंगलों चक के गल की, कहिंदे हमारा तीन चीजों का मानना है, तीन चीज। मैं कहिंदे पहला
ਜਿਹਦੇ ਘਰ ਸੰਤਾਨ ਨਹੀਂ ਉਹ ਇਹ ਪੀਵੇ, ਉਹਦੇ ਘਰ ਸੰਤਾਨ ਜ਼ਰੂਰ ਹੋਏਗੀ, ਆ ਜਲ ਪੀਵੇ। ਦੂਜਾ ਕਹਿੰਦੇ ਜਿਹਨੂੰ ਉਪਰਲੀ ਕਸਰ ਹੈ, ਜੋ ਉਹਨੇ ਬੋਲਿਆ ਮੈਂ ਉਹ ਰੱਖਣ ਲੱਗਾ, ਜਿਹਨੂੰ ਉਪਰਲੀ ਕਸਰ ਹੈ, ਕਹਿੰਦਾ ਅਸੀਂ ਬਸ ਨਾਨਕ ਲਾਮਾ ਕਰਕੇ ਛੱਟਾ ਮਾਰਦੇ ਹਾਂ ਅਤੇ ਕਿਰਪਾ ਹੋ ਜਾਂਦੀ, ਠੀਕ ਹੋ ਜਾਂਦੀ। ਤੀਜਾ ਕਹਿੰਦੇ ਕੋਈ ਬਿਮਾਰੀ ਹੋਵੇ, ਕਹਿੰਦੇ ਸਾਡੇ ਵਿੱਚ ਮੰਨਣਾ, ਔਰ ਅਸੀਂ ਇਹ ਵੇਖਿਆ, ਇਹ ਤਜੁਰਬਾ ਕੀਤਾ। ਉਹ ਡਰਾਈਵਰ ਮੈਨੂੰ ਕਹਿ ਰਿਹਾ ਸੀ, ਕਹਿੰਦੇ ਪਹਿਲੇ ਅਸੀਂ ਲੈਂਦੇ ਹਾਂ ਡਾਕਟਰੀ ਇਲਾਜ, ਹਕੀਮੀ ਇਲਾਜ ਸਾਰਾ, ਇੱਦਾਂ ਜਦੋਂ ਨਹੀਂ ਨਾ, ਕਹਿੰਦੇ ਇੱਕਦਮ ਨਹੀਂ ਸਾਨੂੰ ਹੁਕਮ ਹੈ ਕਿ ਬਈ ਆਪਾਂ ਸਿੱਧਾ ਜਲ ਲੈ ਲਈਏ, ਕਹਿੰਦੇ ਪਹਿਲੇ ਡਾਕਟਰੀ ਜੇ ਰਾਜ਼ੀ ਹੋ ਗਿਆ ਠੀਕ ਹੈ, ਹਕੀਮੀ ਰਾਜ਼ੀ ਹੋ ਗਿਆ ਠੀਕ ਹੈ, ਜੇ ਨਹੀਂ ਰਾਜ਼ੀ ਹੋਇਆ ਨਾ ਉਹ ਦਵਾਈਆਂ ਕਰਕੇ, ਕਹਿੰਦੇ ਫਿਰ ਇਹ ਜਲ ਬਣਾਈਦਾ, ਨਾਨਕ ਲਾਮਾ ਦਾ ਜਾਪ ਕਰੀਦਾ। ਕਹਿੰਦੇ ਸਾਡਾ ਮੰਨਣਾ ਔਰ ਸਾਡਾ ਤਜੁਰਬਾ ਹੈ, ਮੈਨੂੰ ਕਹਿਣ ਲੱਗਾ ਕਹਿੰਦਾ ਭਾਈ ਸਾਹਿਬ ਸਾਡਾ ਤਜੁਰਬਾ ਹੈ, ਕਹਿੰਦੇ ਜਦੋਂ ਨਾਨਕ ਨਾਮਾ ਦਾ ਨਾਮ ਲੈ ਕੇ ਜਦੋਂ ਇਹ ਜਲ ਦੇਈਦਾ, ਉਹ ਬਿਮਾਰੀ ਜਿਹੜਾ ਡਾਕਟਰ ਨਹੀਂ ਰਾਜ਼ੀ ਕਰ ਸਕੇ, ਉਹ ਬਿਮਾਰੀ ਜਿਹੜਾ ਹਕੀਮ ਨਹੀਂ ਰਾਜ਼ੀ ਕਰ ਸਕੇ, ਕਹਿੰਦੇ ਨਾਨਕ ਲਾਮਾ ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਇਸ ਜਲ ਦੇ ਰਾਹੀਂ ਉਹ ਸਰੀਰ ਨੂੰ ਰਾਜ਼ੀ ਕਰਦੇ ਨੇ। ਆਖੋ ਸਤਨਾਮ ਸੱਚ ਸਤਿ ਸ੍ਰੀ ਅਕਾਲ। ਇਹ ਉਹਨਾਂ ਦਾ ਮੰਨਣਾ, ਉਹਨਾਂ ਦਾ ਐਡੀ ਕਿਰਪਾ ਸਾਧ ਸੰਗਤ, ਐਡੀ ਕਿਰਪਾ ਉਸ ਥਾਂ ਦੀ, ਪਰ ਬਦਕਿਸਮਤ ਬਦਕਿਸਮਤ। ਹੁਣ ਗੁਰੂ ਡਾਂਗ ਮਾਰ ਤੇ ਸਾਧ ਸੰਗਤ ਜਿਹੜੇ ਉਹ ਤਿਬਤੀਆਂ ਨੇ ਕਵਾਂਗੇ, ਉਹਨਾਂ ਉਹ ਸਾਧ ਸੰਗਤ ਕਬਜ਼ਾ ਕਰਕੇ ਬਹਿ ਗਏ। ਤੁਹਾਨੂੰ ਪਿੱਛੇ ਪਤਾ ਲੱਗਿਆ ਹੋਏਗਾ, ਪਹਿਲੀ ਵਾਰੀ ਜਦੋਂ ਅਸੀਂ ਗਏ ਸੀ ਨਾ, ਮਹਾਰਾਜ ਦਾ ਪ੍ਰਕਾਸ਼ ਸੀ ਔਰ ਹਰ ਵੇਲੇ ਪ੍ਰਕਾਸ਼ ਰਹਿੰਦਾ, ਫੌਜੀ ਸਵੇਰੇ ਪ੍ਰਕਾਸ਼ ਕਰਦੇ ਨੇ ਅਤੇ ਸ਼ਾਮ ਨੂੰ 3-4 ਵਜੇ ਦੇ ਕਰੀਬ ਫਿਰ ਸੁਖਾਸਨ ਕਰ ਦਿੰਦੇ। ਜਦੋਂ ਦੂਜੀ ਵਾਰੀ ਗਏ ਸੀ ਉਦੋਂ ਮਹਾਰਾਜ ਦਾ ਸਰੂਪ ਸੁਖਾਸਨ ਸੀਗੇ, ਫਿਰ ਸਾਨੂੰ ਬੜਾ ਮਹਿਸੂਸ ਹੋਇਆ ਬਈ ਇਹ ਮਹਾਰਾਜ ਸੁਖਾਸਨ ਕਿਉਂ ਨੇ। ਫਿਰ ਅਸੀਂ ਫੌਜ ਨੂੰ ਪੁੱਛਿਆ, ਕਹਿੰਦੇ ਸਾਨੂੰ ਇੱਦਾਂ ਆਦੇਸ਼ ਨੇ ਬਈ ਸੁਖਾਸਨ ਨਹੀਂ ਇੱਦਾਂ। ਇਹ ਉਦੋਂ ਪਲੈਨਿੰਗ ਸ਼ੁਰੂ ਹੋ ਚੁੱਕੀ ਸੀ ਉਹਨਾਂ ਬੰਦਿਆਂ ਦੀ, ਸਾਧ ਸੰਗਤ ਮੈਂ ਹੁਣ ਉਹਨਾਂ ਨੂੰ ਕੀ ਕਵਾਂ, ਉਹ ਕਪਟੀਆਂ ਦੀ ਇਹ ਪਲੈਨਿੰਗ ਸ਼ੁਰੂ ਹੋ ਚੁੱਕੀ ਸੀ ਉਦੋਂ ਹੀ। ਸਾਧ ਸੰਗਤ ਜਦੋਂ ਪਹਿਲੀ ਵਾਰੀ ਅਸੀਂ ਗਏ ਸੀ, ਮਹਾਰਾਜ ਦਾ ਪ੍ਰਕਾਸ਼ ਸੀ ਅਤੇ ਕਈ ਫੋਟੋਆਂ ਉਹਨਾਂ ਨੇ ਆਪਣੀਆਂ ਲਾਈਆਂ ਸਨ, ਆਪਣਾ ਦੇਵੀ ਦੇਵਤਿਆਂ ਦੀਆਂ, ਹੋਰ ਇੱਧਰ ਉੱਧਰ ਦੀਆਂ। ਅਸੀਂ ਸੋਚਿਆ ਪਰ ਸਰ ਉਹਦਾ ਨਾਮ ਵੀ ਸਾਧ ਉਹਨਾਂ ਨੇ ਦਿੱਤਾ, ਸਰਵ ਧਰਮ ਸਥਲ ਆ ਨਾਮ ਦਿੱਤਾ ਜੀ, ਸੀ ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਅਤੇ ਸਰਵ ਧਰਮ ਸਥਲ ਇੱਦਾਂ ਨਾਮ ਦੇ ਦਿੱਤਾ। ਅਸੀਂ ਕਿਹਾ ਵੀ ਸਰਮ ਧਰਮ ਸਥਲ ਕਰਕੇ ਸ਼ਾਇਦ ਆਪਣਾ ਫੋਟੋਆਂ ਲਾਈਆਂ ਹੋਣਗੀਆਂ। ਜੇ ਦੂਜੀ ਵਾਰੀ ਗਏ ਮਹਾਰਾਜ ਦਾ ਸਰੂਪ ਸੁਖਾਸਨ, ਬੜਾ ਹੈਰਾਨੀ ਹੋਈ। ਮੈਂ ਕਿਹਾ ਜੀ ਇਹ, ਫਿਰ ਅਸੀਂ ਆਗਿਆ ਮੰਗੀ, ਮੈਂ ਕਿਹਾ ਜੀ ਅਸੀਂ ਤਾਂ ਇੱਦਾਂ ਨਹੀਂ ਜਾਣਾ, ਮਹਾਰਾਜ ਦਾ ਪ੍ਰਕਾਸ਼ ਕਰਕੇ, ਮਹਾਰਾਜ ਦੇ ਦਰਸ਼ਨ ਕਰਕੇ, ਹੁਕਮਨਾਮਾ ਲੈ ਕੇ, ਮਹਾਰਾਜ ਦੇ ਸਨਮੁਖ ਕੀਰਤਨ ਕਰਕੇ ਫਿਰ ਜਾਵਾਂਗੇ। ਉਹ ਜੀ ਕਹਿਣ ਲੱਗੇ ਵੈਸੇ ਸਾਨੂੰ ਆਗਿਆ ਤਾਂ ਨਹੀਂ। ਅਸੀਂ ਕਿਹਾ ਤੁਹਾਨੂੰ ਆਗਿਆ ਨਹੀਂ ਤਾਂ ਸਾਨੂੰ ਵੀ ਆਗਿਆ ਨਹੀਂ ਬਈ ਇੱਦਾਂ ਆਪਾਂ। ਉਹ ਕਹਿੰਦੇ ਚਲੋ ਠੀਕ ਹੈ ਫਿਰ ਥੋੜ੍ਹਾ ਜਲਦੀ ਕਰ। ਫਿਰ ਆਗਿਆ ਲੈ ਕੇ ਮਹਾਰਾਜ ਦਾ ਉੱਥੇ ਪ੍ਰਕਾਸ਼ ਕੀਤਾ, ਪ੍ਰਕਾਸ਼ ਕਰਕੇ ਸਤ ਸੰਗਤ ਫਿਰ ਕੀਰਤਨ, ਜਿੰਨੀ ਵੀ ਸੰਗਤ ਗਈ ਸੀ ਬਹੁਤ, ਮੈਂ ਕਹਿੰਦਾ ਸਮਾਂ ਸਤ ਸੰਗਤ ਸਾਡੀ ਸਿਮਰਤੀਆਂ 'ਚ ਕੈਦ ਹੈ। ਕਦੇ ਕਦੇ ਐਸੇ ਲੰਮੇ, ਕਦੇ ਕਦੇ ਐਸੇ ਲੰਮੇ ਮਿਲਦੇ ਨੇ ਜਦੋਂ ਮਤਲਬ ਉਹ ਆਨੰਦ ਹੁੰਦਾ, ਉਹ ਖੇੜਾ ਹੁੰਦਾ, ਉਹ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਫਿਰ ਉਸ ਤੋਂ ਬਾਅਦ ਅਰਦਾਸ, ਬੇਨਤੀਆਂ, ਫਿਰ ਹੁਕਮਨਾਮਾ, ਫਿਰ ਸੁਖਾਸਨ ਕਰਦਾ ਸੀ। ਇਹ ਦੂਜੀ ਵਾਰ ਅਤੇ ਹੁਣ ਪਤਾ ਲੱਗਾ ਜੀ ਕਿ ਮਹਾਰਾਜ ਦਾ ਸਰੂਪ ਉਹਨਾਂ ਨੇ ਉੱਪਰੋਂ ਲਿਆ ਕੇ ਚੁੰਗ ਥਾਂਗ 'ਚ ਬਿਰਾਜਮਾਨ ਕਰਾਤਾ ਸੀ, ਚੁੰਗ ਥਾਂਗ 'ਚ। ਦੇਖੋ ਇਹ ਇਹ ਸ਼ੁਰੂ ਹੋ ਚੁੱਕਾ ਸੀ ਕੰਮ, ਉਦੋਂ ਅਸੀਂ ਸਮਝ ਹੀ ਨਹੀਂ ਸਕਦੇ। ਪਹਿਲੇ ਪ੍ਰਕਾਸ਼ਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੇ ਕਿਹਾ, ਉਹਨਾਂ ਨੇ ਸੋਚਿਆ ਹੋਣਾ ਵੀ ਹੁਣ ਸੁਖਾਸਨ ਕਰਕੇ ਦੇਖਦੇ ਹਾਂ, ਸੁਖਾਸਨ ਹੀ ਰੱਖੀਏ ਕਿ ਸਿੱਖ ਕੋਈ ਆਵਾਜ਼ ਉਠਾਉਂਦੇ। ਅਵੇਸਲੇ ਰਹਿ ਗਏ ਅਸੀਂ, ਉਹਨਾਂ ਨੇ ਦੇਖਿਆ ਵੀ ਕੋਈ ਆਵਾਜ਼ਾਂ ਨਹੀਂ ਉੱਠੀਆਂ, ਕੋਈ ਆਵਾਜ਼ਾਂ ਨਹੀਂ, ਇਹਦਾ ਮਤਲਬ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੀਸਰਾ ਸਟੈਪ ਉਹਨਾਂ ਨੇ ਚੱਕਿਆ, ਸਾਧ ਸੰਗਤ ਮਹਾਰਾਜ ਦਾ ਸਰੂਪ ਚੁੱਕਿਆ ਅਤੇ ਥੱਲੇ ਲਿਆਂਦਾ। ਹੁਣ ਉੱਥੇ ਤੁਸੀਂ ਜਾਓਗੇ, ਮੈਂ ਹਾਲੇ ਤੱਕ ਗਿਆ ਨਹੀਂ ਜੀ, ਸੱਚੇ ਪਾਤਸ਼ਾਹ ਜ਼ਰੂਰ ਇੱਕ ਵਾਰੀ ਫਿਰ ਦਰਸ਼ਨ ਕਰਵਾਉਣ ਸਤ ਸੰਗਤ। ਪਰ ਜਿੱਦਾਂ ਲੱਗਦਾ ਵੀ ਜਿੱਦਾਂ ਸਰੂਪ ਉਹ ਥੱਲੇ ਲਿਆ, ਵੀਡੀਓ ਵੀ ਆਈ ਸੀ, ਬੜਾ ਹੰਗਾਮਾ ਜਿਹਾ ਹੋਇਆ ਅਤੇ ਸਤ ਸੰਗਤ ਮੈਨੂੰ ਲੱਗਦਾ ਕਿ ਹੁਣ ਉੱਥੋਂ ਸਰੂਪ ਵੀ ਚੱਕ ਦਿੱਤਾ ਹੋਣਾ ਉਹਨਾਂ ਨੇ, ਅਤੇ ਮਹਾਰਾਜ ਦਾ ਸਰੂਪ ਵੀ ਸ਼ਾਇਦ ਨਾ ਹੋਵੇ ਉੱਥੇ। ਹੌਲੀ ਹੌਲੀ ਉਹਨਾਂ ਨੇ ਆਪਣਾ ਮੰਦਰ ਬਣਾ ਦਿੱਤਾ ਹੈ, ਸੀ ਗੁਰਦੁਆਰਾ ਤਬਦੀਲ ਕਰਦਾ ਆਪਣੇ ਮੰਦਰ 'ਚ। ਉਹ ਜਿਹੜੇ ਇਹਨਾਂ ਦੇ ਇਸ਼ਟ ਹੁੰਦੇ ਨੇ, ਆਪਣੀ ਇਸ਼ਟ ਦੀਆਂ ਫੋਟੋਆਂ ਲਾ ਕੇ, ਆਪਣਾ ਇਤਿਹਾਸ ਘੜ ਕੇ ਸਾਧ ਸੰਗਤ ਉੱਥੇ ਲਾਈ ਜਾ ਰਹੇ ਨੇ। ਗੁਰੂ ਰੂਪਚੀ, ਹਾਂ ਰੂਪਚੀ ਆਹ ਨਾਮ ਸੀ,
ਉਹਨਾਂ ਦੀ ਫੋਟੋਆਂ ਲਾ ਕੇ ਇਦਾਂ ਉਹ ਕਹਿੰਦੇ ਸਾਡੇ ਗੁਰੂ ਰੂੰਬਚੀ ਇੱਥੇ ਆਏ ਸਨ, ਸਾਡੇ ਗੁਰੂ ਰੂੰਬਚੀ ਨੇ ਇਦਾਂ, ਉਹ ਸਾਰਾ ਇਤਿਹਾਸ ਅਦਲ ਬਦਲ ਕੀਤਾ ਜਾ ਰਿਹਾ। ਇਹ ਤਾਂ ਕਰਕੇ ਸਤਸੰਗ ਦਾਸ ਤੁਹਾਨੂੰ ਦੱਸ ਰਿਹਾ ਕਿ ਪਤਾ ਹੋਵੇ ਸਿੱਖ ਸੰਗਤਾਂ ਨੂੰ, ਪਤਾ ਨਹੀਂ ਸੰਗਤ ਵਿੱਚੋਂ ਕਿਹੜਾ ਗੁਰੂ ਕਾ ਲਾਲ ਉੱਠੇ ਜਿਹਦੇ ਤੇ ਸਤਿਗੁਰੂ ਜੀ ਮਿਹਰ ਕਰਨ, ਤੇ ਫਿਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਬਿਰਾਜਮਾਨ ਹੋਣ। ਆਖੋ ਸਤਨਾਮ। ਪਤਾ ਨਹੀਂ ਕਿਹੜੇ ਸੂਰਮੇ ਕੋਲੋਂ, ਕਿਹੜੀ ਬਖਸ਼ੀ ਰੂਹ ਦੇ ਕੋਲੋਂ ਗੁਰੂ ਨਾਨਕ ਸਾਹਿਬ ਸੇਵਾ ਲੈਣ, ਪਤਾ ਨਹੀਂ ਕਿਹੜੀ ਬਖਸ਼ੀ ਹੋ ਸਕਦੀ। ਸਾਡੀ ਡਿਊਟੀ ਗੁਰੂ ਨਾਨਕ ਨੇ ਕੀ ਲਾਈ, ਬਈ ਆਹ ਚੀਜ਼ ਇਹ ਇਤਿਹਾਸ ਅੱਗੇ ਰੱਖ ਦਿਓ ਸੰਗਤ। ਜਦੋਂ ਪਹਿਲੀ ਵਾਰੀ ਸਤਿਗੁਰਾਂ ਨੇ ਡਿਊਟੀ ਲਾਈ ਸੀ ਇਤਿਹਾਸ ਰੱਖੋ, ਉਦੋਂ ਕੋਈ ਵੀ ਨਹੀਂ ਜਾਂਦਾ ਸੀ, ਹੁਣ ਕਾਫਲੇ ਦੇ ਕਾਫਲੇ ਜਾਂਦੇ ਨੇ। ਤੇ ਸ਼ਾਇਦ ਹੁਣ ਦੂਜੀ ਵਾਰੀ ਜਦੋਂ ਮੈਂ ਇਹ ਰਿਕਾਰਡਿੰਗ ਕਰਵਾਉਣ ਲੱਗਾ, ਤੇ ਸ਼ਾਇਦ ਇਸ ਕਰਕੇ ਰਿਕਾਰਡਿੰਗ ਗੁਰੂ ਕਰਵਾ ਰਹੇ ਹੋਣ ਕਿ ਕਿਸੇ ਅਣਖੀ ਗੁਰਸਿੱਖ ਦੇ ਕੋਲ, ਰੰਗ ਰਤੜੀ ਰੂਹ ਦੇ ਕੋਲ ਇਹ ਸੁਨੇਹਾ ਪਹੁੰਚਣਾ ਹੋਵੇ। ਹੋ ਸਕਦਾ ਗੁਰੂ ਸਾਹਿਬ ਉਹਦੇ ਕੋਲੋਂ ਸੇਵਾ ਲੈਣ, ਉਹ ਅੜੇ ਉੱਥੇ ਜਾ ਕੇ, ਤੇ ਸਤਿਗੁਰੂ ਜੀ ਉਹਦੇ ਕਿਸੇ ਨਾ ਕਿਸੇ ਰਾਹੀਂ ਤਾਂ ਵਰਤਣਗੇ ਨਾ ਜੀ, ਕਿਸੇ ਨਾ ਕਿਸੇ ਰਾਹੀਂ ਤਾਂ ਵਰਤਣਗੇ ਨਾ। ਫਿਰ ਗੁਰੂ ਡਾਂਗ ਮਾਰ ਉੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ। ਇਹ ਸਾਰੇ ਅਸੀਂ ਦਿਲ ਤੋਂ ਅਰਦਾਸ ਕਰੀਏ ਗਰੀਬ ਨਿਵਾਜ, ਜਿਉਂ ਜੇ ਸਮੇਂ ਪਹਿਲੇ ਸਨ ਜਦੋਂ ਸਿੱਖ ਸੰਗਤਾਂ ਜਾਂਦੀਆਂ ਸਨ, ਆਪ ਜੀ ਪ੍ਰਕਾਸ਼ਮਾਨ ਹੋ ਕੇ, ਤਖ਼ਤ ਤੇ ਬਿਰਾਜਮਾਨ ਹੋ ਕੇ, ਪ੍ਰਕਾਸ਼ਮਾਨ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀਆਂ ਸਿੱਖ ਸੰਗਤਾਂ ਨੂੰ ਔਰ ਸਾਰੀ ਲੁਕਾਈ ਜਿਹੜੀ ਉੱਥੇ ਆਉਂਦੀ ਸੀ ਆਪ ਜੀ ਸਾਰਿਆਂ ਨੂੰ ਦਰਸ਼ਨ ਦਿੰਦੇ ਸੀ। ਮਹਾਰਾਜ ਉਹ ਸਮਾਂ ਫਿਰ ਦੁਬਾਰਾ ਬਣ ਆਵੇ, ਫਿਰ ਦੁਬਾਰਾ ਬਣ ਆਵੇ। ਬਲਹਾਰ ਜਾਈਏ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਸਾਧ ਸੰਗਤ ਕਿੱਥੇ ਕਿੱਥੇ ਗਏ, ਤੇ ਜਦੋਂ ਸਾਧ ਸੰਗਤ ਮਹਾਰਾਜ ਨੇ ਵਚਨ ਕੀਤਾ ਕਿ ਇਹ ਜਲ ਕਰਕੇ ਘਰ 'ਚ ਬੂਟੇ ਲੱਗਣਗੇ, ਘਰ ਹਰਿਆ ਭਰਿਆ ਹੋਏਗਾ, ਗੋਤਾਂ ਹਰੀਆਂ ਹੋਣਗੀਆਂ, ਉਦੋਂ ਸਾਧ ਸੰਗਤ ਸਾਰੇ ਸਤਿਗੁਰਾਂ ਦੇ ਚਰਨਾਂ ਦੇ ਜਾ ਡਿੱਗੇ ਤੇ ਕਹਿਣ ਲੱਗੇ ਵਾਕਈ ਵਾਕਈ ਨਾਨਕ ਲਾਮਾ ਤੁਸੀਂ ਰੱਬ ਰੂਪ ਹੋ ਕੇ ਸਾਡੀ ਪੀੜਾ ਦੂਰ ਕਰਨ ਵਾਸਤੇ ਆਏ ਹੋ, ਰੱਬ ਰੂਪ ਹੋ ਕੇ ਸਾਡੀ ਪੀੜਾ ਦੂਰ ਕਰਨ ਵਾਸਤੇ ਆਏ ਹੋ ਨਾਨਕ ਲਾਮਾ। ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਗੁਰ ਨਾਨਕ ਆਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਗੁਰ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਸਤਿ ਸ੍ਰੀ ਅਕਾਲ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਥਾਨ ਤੇ ਸਜਾਏ ਪੰਜ ਪਿਆਰਿਆਂ ਵਿੱਚੋਂ ਪਹਿਲੇ ਲਾਡਲੇ ਮਹਾਨ ਗੁਰਸਿੱਖ ਭਾਈ ਦਇਆ ਸਿੰਘ ਦੇ ਨਾਮ ਤੇ 1997 ਵਿੱਚ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਅਤੇ ਭਾਈ ਸਾਹਿਬ ਭਾਈ ਗੁਰਿਕਵਾਸ ਸਿੰਘ ਦੀ ਅਸੀਸ ਨਾਲ ਸਿੱਖ ਪੰਥ ਦੀ ਸਤਿਕਾਰਯੋਗ ਸ਼ਖਸੀਅਤ ਅਤੇ ਗੁਰੂ ਘਰ ਦੇ ਪ੍ਰਸਿੱਧ ਕੀਰਤਨੀਏ ਭਾਈ ਗੁਰਸ਼ਨ ਸਿੰਘ ਜੀ ਨੇ ਕੁਝ ਸਹਿਯੋਗੀਆਂ ਨਾਲ ਮਿਲ ਕੇ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਲੁਧਿਆਣਾ ਦੀ ਸਥਾਪਨਾ ਕੀਤੀ। ਭਾਈ ਗੁਰਸ਼ਨ ਸਿੰਘ ਜੀ ਦਾ ਸਮੁੱਚਾ ਜੀਵਨ ਹੀ ਸੇਵਾ ਸਿਮਰਨ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਸਦਕਾ ਭਾਈ ਸਾਹਿਬ ਜੀ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਰਾਹੀਂ ਸਿੱਖੀ ਅਤੇ ਧਰਮ ਦਾ ਪ੍ਰਚਾਰ ਕਰਕੇ ਸਮੂਹ ਸਿੱਖ ਸੰਗਤ ਨੂੰ ਗੁਰਬਾਣੀ ਅਤੇ ਸ਼ਬਦ ਕੀਰਤਨ ਰਾਹੀਂ ਗੁਰੂ ਚਰਨ ਨਾਲ ਜੋੜ ਰਹੇ ਨੇ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਘਰ ਘਰ ਵਿੱਚ ਪਹੁੰਚਾ ਰਹੇ ਨੇ। ਸਤਿਗੁਰੂ ਜੀ ਦੀ ਬਖਸ਼ਿਸ਼ ਅਤੇ ਸੰਗਤ ਤੋਂ ਮਿਲੇ ਵਡਮੁੱਲੇ ਸਹਿਯੋਗ ਸਦਕਾ ਭਾਈ ਗੁਰਸ਼ਨ ਸਿੰਘ ਜੀ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਰਾਹੀਂ ਸਮਾਜ ਭਲਾਈ ਅਤੇ ਮਨੁੱਖਤਾ ਦੀ ਭਲਾਈ ਲਈ ਅਹਿਮ ਕਾਰਜ ਕਰ ਰਹੇ ਨੇ। ਗੁਰੂ ਸਾਹਿਬ ਜੀ
ਭਾਈ ਸਾਹਿਬ ਜੀ ਕੋਲੋਂ 3 ਹਸਪਤਾਲਾਂ ਅਤੇ 2 ਅਕੈਡਮੀਆਂ ਦੀ ਸੇਵਾ ਲੈ ਰਹੇ ਨੇ ਜੋ ਵੱਖੋ ਵੱਖਰੇ ਇਲਾਕਿਆਂ ਵਿੱਚ ਨੇ। ਭਾਈ ਸਾਹਿਬ ਤੇ ਉਹਨਾਂ ਦੇ ਸਹਿਯੋਗੀਆਂ ਨੇ ਸਭ ਤੋਂ ਪਹਿਲਾਂ 2004 ਵਿੱਚ 379 ਸ਼ਹੀਦ ਭਗਤ ਸਿੰਘ ਨਗਰ ਪੱਖੋਵਾਲ ਰੋਡ ਲੁਧਿਆਣਾ ਵਿਖੇ ਭਾਈ ਦਹਿ ਸਿੰਘ ਚੈਰੀਟੇਬਲ ਹਸਪਤਾਲ ਯੂਨਿਟ ਨੰਬਰ 1 ਦੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਭਾਈ ਸਾਹਿਬ ਨੇ 2007 ਵਿੱਚ ਦੂਸਰੇ ਹਸਪਤਾਲ ਭਾਈ ਦਹਿ ਸਿੰਘ ਜੀ ਚੈਰੀਟੇਬਲ ਯੂਨਿਟ ਨੰਬਰ 2 ਪ੍ਰੇਮ ਵਿਹਾਰ ਟਿੱਬਾ ਰੋਡ ਲੁਧਿਆਣਾ ਦੀ ਸਥਾਪਨਾ ਕੀਤੀ। ਇਹ ਇਲਾਕਾ ਜੋ ਕਿ ਮੈਡੀਕਲ ਅਤੇ ਸਿਹਤ ਸਹੂਲਤਾਂ ਤੋਂ ਸੱਖਣਾ ਸੀ, ਭਾਈ ਸਾਹਿਬ ਨੇ ਸੰਘ ਦੇ ਸਹਿਯੋਗ ਨਾਲ ਇਹ ਹਸਪਤਾਲ ਬਣਾ ਕੇ ਗਰੀਬ ਅਤੇ ਲੋੜਵੰਦ ਲੋਕਾਂ ਲਈ ਬਹੁਤ ਹੀ ਭਲੇ ਦਾ ਕੰਮ ਕੀਤਾ ਹੈ। ਇੱਥੇ ਹਸਪਤਾਲ ਦੇ ਨਾਲ ਹੀ ਭਾਈ ਦਹਿ ਸਿੰਘ ਜੀ ਕੰਪਿਊਟਰ ਅਕੈਡਮੀ ਅਤੇ ਭਾਈ ਦਹਿ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਦੀ ਸਥਾਪਨਾ ਵੀ ਕੀਤੀ। ਇੱਥੇ ਵਿਸ਼ੇਸ਼ ਕਰਕੇ ਨੌਜਵਾਨ ਬੱਚਿਆਂ ਨੂੰ ਗੁਰਬਾਣੀ ਕੀਰਤਨ ਅਤੇ ਕੰਪਿਊਟਰ ਦੇ ਹਰ ਤਰ੍ਹਾਂ ਦੇ ਕੋਰਸਾਂ ਦੀ ਵਿੱਦਿਆ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਇਸ ਸੰਸਥਾ ਵਿੱਦਿਆ ਦੇ ਖੇਤਰ ਵਿੱਚ ਦਾਖਲ ਹੋਈ। ਭਾਈ ਸਾਹਿਬ ਨੇ ਗੁਰੂ ਸਾਹਿਬ ਦੀ ਮਿਹਰ ਸਦਕਾ ਯੂਨਿਟ ਨੰਬਰ 3 ਸਮਰਾਲਾ ਰੋਡ ਨੇੜੇ ਸਮਰਾਲਾ ਚੌਂਕ ਲੁਧਿਆਣਾ ਦੀ ਸਥਾਪਨਾ ਮਈ 2011 ਵਿੱਚ ਕੀਤੀ। ਇਹਨਾਂ ਤਿੰਨਾਂ ਹਸਪਤਾਲਾਂ ਵਿੱਚ ਬਾਕੀ ਹਸਪਤਾਲਾਂ ਨਾਲੋਂ ਬਹੁਤ ਘੱਟ ਰੇਟਾਂ ਤੇ ਸਾਰੇ ਇਲਾਜ ਮਾਹਰ ਡਾਕਟਰਾਂ ਦੁਆਰਾ ਲੇਟੈਸਟ ਮਸ਼ੀਨਾਂ ਰਾਹੀਂ ਕੀਤੇ ਜਾਂਦੇ ਨੇ। ਇਹਨਾਂ ਤਿੰਨਾਂ ਹਸਪਤਾਲਾਂ ਵਿੱਚ ਕਾਫੀ ਦਵਾਈਆਂ ਫ੍ਰੀ ਵੀ ਦਿੱਤੀਆਂ ਜਾਂਦੀਆਂ ਨੇ। ਤਿੰਨਾਂ ਹੀ ਹਸਪਤਾਲਾਂ ਵਿੱਚ ਜਾਤ ਪਾਤ ਦੇ ਭੇਦ ਭਾਵ ਤੋਂ ਰਹਿਤ ਹਰ ਗਰੀਬ ਅਤੇ ਲੋੜਵੰਦ ਮਰੀਜ਼ ਦਾ ਇਲਾਜ ਕੀਤਾ ਜਾਂਦਾ ਹੈ। ਇਹਨਾਂ ਹਸਪਤਾਲਾਂ ਦਾ ਮੁੱਖ ਮੰਤਵ ਵੀ ਹੈ, ਜੋ ਜੀ ਆਏ ਸੋ ਰਾਜੀ ਜਾਏ। ਇੱਥੇ ਜ਼ਿਕਰਯੋਗ ਹੈ ਕਿ ਭਾਈ ਸਾਹਿਬ ਜੀ ਜਿੱਥੇ ਸਾਰੀਆਂ ਸੇਵਾਵਾਂ ਸੰਸਥਾ ਦੇ ਮੁੱਖ ਸੰਚਾਲਕ ਦੇ ਤੌਰ ਤੇ ਬਿਲਕੁਲ ਨਿਸ਼ਕਾਮ ਕਰ ਰਹੇ ਨੇ, ਉੱਥੇ ਉਹਨਾਂ ਦੀ ਉਪਜੀਵਿਕਾ ਦਾ ਸਾਧਨ ਆਪਣੀ ਖੁਦ ਦੀ ਕਿਰਤ ਹੈ। ਭਾਈ ਸਾਹਿਬ ਜੀ LIC ਕੰਪਨੀ ਵਿੱਚ ਇੰਸ਼ੋਰੈਂਸ ਐਡਵਾਈਜ਼ਰ ਦੇ ਤੌਰ ਤੇ ਕੰਮ ਕਰ ਰਹੇ ਨੇ। ਆਪ ਜੀ ਇਸ ਕੰਪਨੀ ਵਿੱਚ MDRT ਦੀ ਡਿਗਰੀ ਪ੍ਰਾਪਤ ਕਰ ਚੁੱਕੇ ਨੇ, ਜੋ ਕਿ ਲਾਈਫ ਇੰਸ਼ੋਰੈਂਸ ਦੇ ਖੇਤਰ ਵਿੱਚ ਬਹੁਤ ਵੱਡਾ ਮੁਕਾਮ ਹੈ। ਸਤਿਗੁਰੂ ਜੀ ਦੀ ਕਿਰਪਾ ਨਾਲ ਇਸ ਪ੍ਰਾਪਤੀ ਤੋਂ ਬਾਅਦ ਆਪ ਜੀ ਹੈਲਥ ਇੰਸ਼ੋਰੈਂਸ ਦੇ ਖੇਤਰ ਵਿੱਚ ਹੀ ਦਾਖਲ ਹੋਏ ਨੇ। ਇਸ ਖੇਤਰ ਵਿੱਚ ਵੀ ਆਪ ਜੀ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਆਪਣੀ ਮਹੱਤਵਪੂਰਨ ਥਾਂ ਬਣਾਈ ਹੈ। ਘਰ ਗ੍ਰਹਿਸਤੀ ਚਲਾਉਣ ਵਾਸਤੇ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਇਹਨਾਂ ਕਿਰਤਾਂ ਰਾਹੀਂ ਬਹੁਤ ਚੰਗੀ ਆਮਦਨ ਪ੍ਰਾਪਤ ਹੋ ਰਹੀ ਹੈ। ਜੋ ਵੀ ਮਾਇਆ ਭਾਈ ਗੁਰਸ਼ਰਨ ਸਿੰਘ ਦੇ ਕੀਰਤਨ ਰਾਹੀਂ ਜਾਂ ਹੋਰ ਕਿਸੇ ਵੀ ਰੂਪ ਵਿੱਚ ਕਿਤੋਂ ਵੀ ਪ੍ਰਾਪਤ ਹੁੰਦੀ ਹੈ, ਉਸਦਾ ਇੱਕ ਇੱਕ ਦਮੜਾ ਆਪ ਜੀ ਦੀ ਅਮਾਨਤ ਸਮਝ ਕੇ ਇਹਨਾਂ ਸਾਰੀਆਂ ਸੇਵਾਵਾਂ ਵਿੱਚ ਵਰਤਿਆ ਜਾਂਦਾ ਹੈ। ਇਸ ਸੰਸਥਾ ਨੂੰ ਹਰ ਸਮੇਂ, ਹਰ ਘੜੀ, ਹਰ ਪਲ ਆਪ ਜੀ ਦੇ ਨਿੱਘੇ ਪਿਆਰ, ਸਹਿਯੋਗ ਅਤੇ ਅਸੀਸਾਂ ਦੀ ਲੋੜ ਹੈ ਜੀ। ਆਪ ਜੀ ਇਹਨਾਂ ਮਨੁੱਖਤਾ ਦੀਆਂ ਸੇਵਾਵਾਂ ਲਈ ਆਪਣਾ ਦਸਵੰਧ ਇਹਨਾਂ ਬੈਂਕ ਅਕਾਊਂਟਾਂ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਇਹ ਅਕਾਊਂਟ ਭਾਈ ਦਹਿ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਦੇ ਨਾਮ ਤੇ ਨੇ। ICICI ਬੈਂਕ ਅਕਾਊਂਟ ਨੰਬਰ 0642010000844, RTGS, NEFT, IFSC, ICICI 0000642। ਦਸਵੰਧ ਜਮ੍ਹਾਂ ਕਰਾਉਣ ਸਮੇਂ ਇਹਨਾਂ ਫੋਨ ਨੰਬਰਾਂ ਤੇ ਆਪਣੇ ਨਾਮ ਅਤੇ ਪੂਰੇ ਪਤੇ ਦੀ ਜਾਣਕਾਰੀ ਦੇਣਾ ਜ਼ਰੂਰੀ ਹੈ, ਤਾਂ ਕਿ ਆਪ ਜੀ ਦੁਆਰਾ ਭੇਜੀ ਗਈ ਮਾਇਆ ਦੀ ਰਸੀਦ ਅਤੇ ਸਨਮਾਨ ਆਪ ਜੀ ਨੂੰ ਭੇਜਿਆ ਜਾ ਸਕੇ। ਇਸ ਸੰਸਥਾ ਦੇ ਵਧੇਰੇ ਜਾਣਕਾਰੀ ਪ੍ਰਾਪਤ ਕਰਨ ਲਈ ਆਪ ਜੀ www.bhaidahsinghji.com ਅਤੇ www.bhaigurshansinghji.com ਤੇ ਵਿਜ਼ਿਟ ਕਰ ਸਕਦੇ ਹੋ। ਜੋ ਵੀ ਮਾਇਆ ਆਪ ਇਸ ਸੰਸਥਾ ਨੂੰ ਭੇਜਦੇ ਹੋ, ਉਸ ਤੇ ਆਪ ਜੀ ਇਨਕਮ ਟੈਕਸ ਦੀ ਧਾਰਾ 80G ਦੇ ਅਧੀਨ ਛੂਟ ਪ੍ਰਾਪਤ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ ਜੀ।